कलगीधर पातशाह एक पासे फौज की कमान पाई उदय सिंह जरनैल नूं सौंपी है, जिन्हां दे नाल 16 साल का गुरु कलगीधर दा लाडला पुत्र साहबजादा बाबा अजीत सिंह कहण लगा, पिता जी मैं भी जंग नूं जाणा है। भाई उदय सिंह ने सतगुरु जी कोलों आग्या लैके दित्ती है ते महाराज सच्चे पातशाह दा ये लाडला पुत्र पहली बारी मैदाने जंग विच गया ते साहबजादे अजीत सिंह दे नाल भाई उदय सिंह जी जरनैल भी गए ने। जंग बड़ा गह गच मच गया है, घमसान की लड़ाई हो रही है। किला फतेहगढ़, किला होलगढ़, किला अगमगढ़, किला लोहगढ़, ये सारा जिहड़ा सतलुज का बन्ना है, नैणा देवी वाला पासा है श्री आनंदपुर साहब के उपरले पासे, बड़े मीलों में लड़ाई हो रही है। उस जंग का महाकवि संतोख सिंह साहब जी गुर प्रताप सूरज में वर्णन करते हैं, आओ जंग की कथा सुनिए। दोनों पासियां तो बड़े बड़े सूरमे, बड़े बड़े योद्धे, बड़े बड़े जंगी जरनैल मैदान जंग में आ गए। इधर गुरु कलगीधर पातशाह दी फौजां दी कमान साहबजादा अजीत सिंह जी, जनरल उदय सिंह जी, भाई आलम सिंह जी, भाई जवाहर सिंह जी, भाई नार सिंह जी, भाई शेर सिंह जी, भाई बख्शीश सिंह जी कर रहे ने। उधर साध सिंह जी, भीम चंद, केसरी चंद, चमतुल्ला भाऊ ते सारे भाई धार दे राजे आ गए ने। बड़ा घमसान का जंग मचिया है, आउंदिया सार दोवां पासिआं तों काड़ काड़ करदियां गोलियां चलियां हन। केसरी चंद जसवालिया, भीम चंद दा साला लगदा है, गभरू जवान, बड़ा जंगी जरनैल है ते ये हर लड़ाई का मुढ़ बजया करता सी। केसरी चंद तो गुरु घर का बड़ा वड्डा दोखी सी। एक बारी दीवान नंद चंद ने चपेड़ा मार दियां सी इसनूं ते आया सी आनंदपुर साहब ते गुरु साहब के खिलाफ बोलिया सी ते दीवान जी बड़े जवान सन 6.5 फुट दे, उन्होंने 2 चपेड़ा वड के मारियां ते राजे दी कोई लिहाज नहीं, पग लुआ के चला गया। उस दिन तो खालसा नाल बड़ी रड़क रखदा सी कि मैं गुरु गोबिंद सिंह नूं मारना है, मैं बदला लेना अपनी बेइज्जती दा। राजा केसरी चंद बड़ियां भारी फौजां लै के, पैदल फौजां लै के आया है, कहते बड़िया गोलियां चलियां, इको बार हजारा बंदूकां चलियां ने, हजारा बंदूकां विचों हजारा गोलियां ने काड़ काड़ मचा दित्ती है। इधरों जनरल उदय सिंह गुरु खालसे फौज का जरनैल, वह बड़ी फुर्ती दे नाल बिजली तरह घोड़ा दड़ा के दुश्मन वल गया है। दोवां पासियां तो तीरां दे गोलियां दा मीह वस रहा है, कहिंदे दोवें पासिओं इंज लगदा दल आए ने सामने आमणे सामने, जिवें मानो बदलां नूं हवा लै के आई होवे। जिवें बदल होण ना आसमान च खड़े हुंदे ने ते जे हवा चल जाए ते उड़न लग जांदे ने, कहिंदे कालियां घटावां कालियां वर्दियां वाले फौजी दोवां पासियां तो आ टकरे ने, कहिंदे गोलियां यों चलदियां ने जिवें बहुत सारे औले आसमान तो पैंदे ने, गड़े पैंदे ने मीह दे विच बर्फ दे ते ओह फसलां नूं उजाड़ दिंदे ने। जदों गड़े पैंदे ने ना ओह खड़ियां होईयां कणकां झोना जिहड़ी भी फसल होवे उहदा नुकसान करदे ने, इह गोलियां दे औले पै रहे ने ते जवान जिहड़े 9-9, 6-6 फुट दे जवान ने ना ओह समझो फसलां ने ते उहनां फसलां नूं ਉਹ ਗੋਲੀਆਂ ਤਬਾਹ ਕਰੀ ਜਾ ਰਹੀਆਂ ਨੇ। ਬੜੇ ਤਪ ਤੇਜ ਵਾਲੇ ਸੂਰਮੇ, ਬੜੇ ਤੱਤੇ ਸੁਭਾਅ ਵਾਲੇ ਗੁੱਸੇ ਵਾਲੇ ਸੂਰਮੇ ਗਰਮ ਹੋ ਕੇ ਲੜ ਰਹੇ ਨੇ। ਛੂਕ ਛੂਕ ਕੇ ਗੋਲੀਆਂ ਚੱਲਦੀਆਂ ਨੇ ਤੇ ਸਾਧ ਸੰਗਤ ਜੀ ਛੁਕਾਟੇ ਪਾਉਂਦੀਆਂ ਹੋਈ ਗੋਲੀਆਂ ਕਿਸੇ ਦੇ ਹਿਰਦੇ 'ਚ ਵੱਜਦੀਆਂ ਨੇ, ਕਿਸੇ ਦੇ ਮੱਥੇ 'ਚ ਵੱਜਦੀ ਹੈ, ਕਿਸੇ ਦੇ ਮੂੰਹ 'ਚ ਵੱਜਦੀ ਹੈ, ਕਿਸੇ ਦੀ ਵੱਖੀ 'ਚ ਵੱਜਦੀ ਹੈ, ਕਿਸੇ ਦੇ ਪੱਟ ਨੂੰ ਤੋੜ ਕੇ ਲੰਘ ਜਾਂਦੀ ਹੈ ਗੋਲੀ। ਜਿਹਨਾਂ ਨੂੰ ਗੋਲੀਆਂ ਵੱਜਦੀਆਂ ਨੇ ਝੂਮ ਝੂਮ ਕੇ ਧਰਤੀ ਤੇ ਡਿੱਗਦੇ ਨੇ।
ਕਿਸੇ ਦੀ ਲੱਤ ਟੁੱਟ ਜਾਂਦੀ ਹੈ ਤੇ ਕਿਸੇ ਦੀ ਬਾਹ ਚ ਗੋਲੀ ਲੱਗ ਜਾਂਦੀ ਹੈ ਤੇ ਹੌਸਲੇ ਪਸਤ ਹੋ ਜਾਂਦੇ ਨੇ। ਕਿਸੇ ਦੀ ਛਾਤੀ ਚ ਜ਼ਖਮ ਲੱਗਾ ਤੇ ਉਹ ਧਰਤੀ ਤੇ ਧੜਾਮ ਕਰਕੇ ਡਿੱਗਾ ਹੈ। ਤੇ ਕੋਈ ਆਪਣੀ ਬੰਦੂਕ ਵਿੱਚੋਂ ਗੋਲੀ ਚਲਾ ਕੇ ਦੁਬਾਰਾ ਬਰੂਦ ਦਾ ਕੁੱਪਾ ਪਾ ਰਿਹਾ ਹੈ ਤੇ ਗੋਲੀ ਧਰ ਕੇ ਗਜ ਦੇ ਨਾਲ ਠੋਕ ਰਿਹਾ ਹੈ। ਕਹਿੰਦੇ ਗੋਲੀਆਂ ਪਾ ਪਾ ਕੇ ਗਜਾਂ ਦੇ ਨਾਲ ਠੋਕਦੇ ਨੇ। ਪੁਰਾਣੇ ਜ਼ਮਾਨੇ ਚ ਤੋੜੇਦਾਰ ਬੰਦੂਕਾਂ ਹੁੰਦੀਆਂ ਸਨ, ਭਰ ਮਾਰ ਬੰਦੂਕਾਂ ਹੁੰਦੀਆਂ ਸਨ। ਅੱਜ ਕੱਲ੍ਹ ਤੇ ਆਟੋਮੈਟਿਕ ਬੰਦੂਕਾਂ ਨੇ, ਤੁਸੀਂ ਮੈਗਜ਼ੀਨ ਚੜਾ ਦਿਓ ਤੇ ਸੈਂਕੜੇ ਗੋਲੀਆਂ ਇੱਕੋ ਬਟਨ ਦੇ ਨਾਲ ਹੀ ਬ੍ਰਸ਼ਟ ਵੱਜ ਜਾਂਦਾ। ਉਸ ਜ਼ਮਾਨੇ ਚ ਏਦਾਂ ਦਾ ਸਿਸਟਮ ਨਹੀਂ ਸੀ। ਲੰਮੀਆਂ ਲੰਮੀਆਂ ਲਮਛੜਾ ਬੰਦੂਕਾਂ ਹੁੰਦੀਆਂ ਸੀ, ਪਠਾਣੀ ਬੰਦੂਕਾਂ, ਤੋੜੇਦਾਰ ਬੰਦੂਕਾਂ, ਜੰਜੈਲਾਂ, ਉਹਨਾਂ ਦੇ ਵਿੱਚ ਸਾਧ ਸੰਗਤ ਜੀ ਬਰੂਦ ਪਹਿਲਾਂ ਕੁੱਪੀ ਚੋਂ ਪਾਉਣਾ ਪੈਂਦਾ ਸੀ। ਬਰੂਦ ਪਾ ਕੇ ਫਿਰ ਸਿੱਕੇ ਦੀ ਗੋਲ ਗੋਲੀ ਪਾਉਂਦੇ ਸੀ ਤੇ ਗੋਲੀ ਪਾ ਕੇ ਤੇ ਫਿਰ ਇੱਕ ਲੋਹੇ ਦਾ ਗਜ ਹੁੰਦਾ, ਸਰੀਆ ਉਹਨੂੰ ਗਜ ਕਹਿੰਦੇ ਨੇ, ਉਹਦੇ ਨਾਲ ਗਜ ਦੇ ਨਾਲ ਉਹਨੂੰ ਠੋਕਦੇ ਸੀ ਤੇ ਪਿਛਲੇ ਪਾਸੇ ਉਹ ਪਲੀਤਾ ਲਾ ਕੇ ਤੇ ਫਿਰ ਉਹਨੂੰ ਤੁਖਾ ਕੇ ਤੇ ਫਿਰ ਚਲਾਉਂਦੇ ਸੀ। ਏਦਾਂ ਤੋੜੇ ਡੰਬ ਦਿੱਤੇ ਨੇ ਦੋਵਾਂ ਪਾਸਿਆਂ ਤੋਂ ਸੂਰਮਿਆਂ ਨੇ, ਬੜੇ ਬੜੇ ਵੀਰ ਬਾਂਕੇ ਜਵਾਨ ਬੰਦੂਕਾਂ ਚਲਾਉਂਦੇ ਨੇ, ਕੜਾਕੇ ਮਚਾਉਂਦੀਆਂ ਨੇ ਗੋਲੀਆਂ। ਜਦੋਂ ਸਿੰਘਾਂ ਦਾ ਹੱਲਾ ਪਿਆ ਨਾ, ਖਾਲਸਾ ਸਤ ਸ੍ਰੀ ਅਕਾਲ ਦੇ ਜਕਾਰੇ ਗਜਾ ਕੇ ਪਿਆ ਤੇ ਪਹਾੜੀਆਂ ਕੋਲੋਂ ਹੱਲਾ ਝੱਲਿਆ ਨਹੀਂ ਗਿਆ। ਜਿਹੜੇ ਪੈਦਲ ਆਏ ਸਨ ਹਜ਼ਾਰਾਂ ਦੀ ਤਾਦਾਦ ਵਿੱਚ, ਇੱਕ ਵਾਰੀ ਟੁੱਟ ਕੇ ਪੈ ਗਏ ਨੇ ਪਹਾੜੀਏ। ਭਾਈ ਆਲਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਗੜਬਈ ਸਨ, ਸਿਆਲਕੋਟ ਦੇ ਰਹਿਣ ਵਾਲੇ। ਇਹ ਬੜੇ ਸੂਰਮੇ ਯੋਧੇ ਜੰਗੀ ਜਰਨੈਲ ਸਨ। ਕਹਿੰਦੇ 2-3 ਮੀਲ ਤੋੜਦਾ ਹੋਇਆ ਪੰਛੀ ਅਸਮਾਨ ਤੋਂ ਗੋਲੀ ਨਾਲ ਥੱਲੇ ਸੁੱਟ ਲੈਂਦੇ ਸਨ, ਇੰਨਾ ਨਿਸ਼ਾਨਾ ਸੀ। ਸ਼ੇਰ ਦਾ ਸ਼ਿਕਾਰ ਕਰਿਆ ਕਰਦੇ ਸਨ, ਹਰ ਵੇਲੇ ਢਾਲ ਤਲਵਾਰ ਲੈ ਕੇ ਕਮਰ ਕਸਾ ਕਰਕੇ ਮਹਾਰਾਜ ਦਾ ਸਰਵਲੋ ਦਾ ਗੜਵਾ ਹੱਥ ਵਿੱਚ ਫੜ ਕੇ ਸਤਿਗੁਰਾਂ ਦੀ ਜਲ ਪਾਣੀ ਲੰਗਰ ਛਕਾਉਣ ਦੀ ਸੇਵਾ, ਮਹਾਰਾਜ ਨੂੰ ਹੱਥ ਧੁਆਣੇ, ਮਹਾਰਾਜ ਦੇ ਕੋਲ ਖੜੇ ਰਹਿਣਾ ਸਾਰਾ ਦਿਨ, ਇਹ ਗੜਬਈ ਸਨ 10ਵੇਂ ਪਾਤਸ਼ਾਹ ਦੇ। ਭਾਈ ਆਲਮ ਸਿੰਘ ਜੀ, ਇੱਕ ਵਾਰੀ ਭਾਈ ਆਲਮ ਸਿੰਘ ਕਹਿਣ ਲੱਗੇ, ਮਹਾਰਾਜ ਮੈਂ ਸੁਣਿਆ ਔਰੰਗਜ਼ੇਬ ਸੋਨੇ ਦੇ ਮਕਾਨਾਂ 'ਚ ਸੌਂਦਾ, ਜਿਹੜੇ ਨਹਿਰ 'ਚ ਔਰੰਗਜ਼ੇਬ ਸੌਂਦਾ ਉਹਦੀਆਂ ਕੰਧਾਂ 'ਤੇ ਸੁਨਹਿਰੀ ਕਢਾਈ ਕੱਢੀ ਹੋਈ ਹੈ। ਮਹਾਰਾਜ ਕਹਿੰਦੇ ਫਿਰ ਕੀ ਹੋ ਗਿਆ? ਕਹਿੰਦਾ ਤੁਸੀਂ ਤਾਂ ਪਾਤਸ਼ਾਹ ਹੋ ਸੱਚੇ, ਉਹ ਤਾਂ ਝੂਠਾ। ਮੈਂ ਚਾਹੁੰਦਾ ਤੁਹਾਡਾ ਮਹਿਲ ਵੀ ਇਹੋ ਜਿਹਾ ਹੋਵੇ ਕਿ ਕੰਧਾਂ 'ਤੇ ਸੋਨਾ ਲੱਗਾ ਹੋਵੇ। ਮਹਾਰਾਜ ਕਹਿੰਦੇ ਆਲਮ ਸਿੰਘ, ਸਾਨੂੰ ਤੇ ਮਹਾਰਾਜ ਨੇ ਸਰਬਲੋ ਦਾ ਪਹਿਰਾ ਲਾਇਆ, ਸਰਬਲੋ ਕੀ ਰੱਛਾ ਹਮਲੇ, ਅਸੀਂ ਸੋਨੇ ਤੋਂ ਕੀ ਲੈਣਾ। ਕਹਿਣ ਲੱਗਾ ਮਹਾਰਾਜ, ਸਰਬਲੋ ਤੇ ਸਦਾ ਸਾਡੇ ਸੀਸ ਤੇ ਹੈ, ਪਰ ਆਪਾਂ ਔਰੰਗਜ਼ੇਬ ਦੇ ਨਾਲੋਂ ਵਧੀਆ ਮਹਿਲ ਬਣਾਉਣਾ। ਮਹਾਰਾਜ ਕਹਿੰਦੇ ਤੁਹਾਡੀ ਮਰਜ਼ੀ। ਭਾਈ ਆਲਮ ਸਿੰਘ ਨੇ ਮਹਾਰਾਜ ਦਾ ਹੁਕਮ ਲੈ ਕੇ ਸਾਰੀਆਂ ਕੰਧਾਂ ਤੇ ਸੋਨਾ ਲਵਾਇਆ ਸੀ, ਜਿਹੜੇ ਕਮਰੇ 'ਚ 10ਵੇਂ ਪਾਤਸ਼ਾਹ ਆਰਾਮ ਕਰਦੇ ਸਨ, ਤੇ ਬੰਦੂਕ ਲੈ ਕੇ ਭਾਈ ਆਲਮ ਸਿੰਘ ਸਾਰੀ ਰਾਤ ਪਹਿਰੇ ਤੇ ਪੈਰਾਂ ਵੱਲ ਚਰਨਾਂ ਵੱਲ ਖੜਾ ਰਹਿੰਦਾ ਸੀ, ਦਿਨੇ ਵੀ ਨਹੀਂ ਸੀ ਸੌਂਦਾ, ਰਾਤ ਨੂੰ ਵੀ ਆਰਾਮ ਨਹੀਂ ਸੀ ਕਰਦਾ। ਬਾਣੀ ਪੜ੍ਹਨ ਵਾਲਾ, ਨਾਮ ਜਪਣ ਵਾਲਾ, ਜਤੀ ਸਤੀ ਯੋਧਾ ਗੁਰੂ ਕਲਗੀਧਰ ਪਾਤਸ਼ਾਹ ਦਾ ਆਲਮ ਸਿੰਘ ਤੇ ਭਾਈ ਦਇਆ ਸਿੰਘ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ 10ਵੇਂ ਪਾਤਸ਼ਾਹ ਨੂੰ ਸਭ ਤੋਂ ਪਹਿਲਾਂ ਸੀਸ ਭੇਟਾ ਕੀਤਾ ਹੈ, ਅਤੇ ਉਹਨਾਂ ਦੇ ਨਾਲ ਭਾਈ ਉਦੇ ਸਿੰਘ ਜੀ, ਭਾਈ ਪਚਿੱਤਰ ਸਿੰਘ ਜੀ, ਭਾਈ ਨਾਰ ਸਿੰਘ ਜੀ, ਭਾਈ ਸ਼ੇਰ ਸਿੰਘ ਜੀ, ਭਾਈ ਬਖਸ਼ੀਸ਼ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਇਹ ਸਾਧ ਸੰਗਤ ਜੀ ਬੜੇ ਬੜੇ ਜੰਗੀ ਯੋਧੇ ਸਨ, ਜਿਹੜੇ ਇਕੱਲੇ ਇਕੱਲੇ 1.25 ਲੱਖ ਦਾ ਮੁਕਾਬਲਾ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਫੌਜ ਦੇ ਜਰਨੈਲ ਹਨ। ਭਾਈ ਪਚਿੱਤਰ ਸਿੰਘ, ਭਾਈ ਦਇਆ ਸਿੰਘ, ਭਾਈ ਆਲਮ ਸਿੰਘ ਖੜੇ ਨੇ ਤਿੰਨੇ ਹੀ, ਆਪਸ ਵਿੱਚ ਗੱਲਬਾਤ ਕਰਦੇ ਨੇ। ਭਾਈ ਆਲਮ ਸਿੰਘ ਜੀ ਕਹਿਣ ਲੱਗੇ ਕਿ ਭਾਈ ਉਦੇ ਸਿੰਘ ਜੀ, ਤੁਸੀਂ ਹੁਣ ਸਾਹਿਬਜ਼ਾਦੇ ਦੇ ਨਾਲ ਰਿਹਾ ਜੀ, ਕਿਉਂਕਿ ਜੰਗ ਪਹਿਲੀ ਵਾਰੀ ਸਾਹਿਬਜ਼ਾਦਾ ਕਰਨ ਆਇਆ ਤੇ ਇਹ ਗੁਰੂ ਮਹਾਰਾਜ ਦਾ ਵੱਡਾ ਪੁੱਤਰ ਹੈ, ਇਹਨਾਂ ਦੀ ਸੇਫਟੀ ਕਰਨੀ ਸਾਡੀ ਜ਼ਿੰਮੇਵਾਰੀ ਹੈ, ਆਪਾਂ ਸਾਹਿਬਜ਼ਾਦੇ ਦਾ ਖਿਆਲ ਰੱਖਣਾ। ਸਾਹਿਬਜ਼ਾਦਾ ਜੋਸ਼ੀਲਾ ਹੈ, ਅਜੇ ਪਹਿਲੀ ਵਾਰ ਜੰਗ 'ਚ ਆਇਆ, ਕੋਈ ਹਰਜ ਮਰਜ ਨਾ ਹੋਵੇ,
इस करके तुसी इन्हां दे सज्जे खब्बे रहना है। भाई आलम सिंह भाई उदय सिंह जी नूं कह रहे ने, भाई उदय सिंह जी तुसी साहिबजादे दे कोल रहना, असी ते दया सिंह ते भाई पचित्र सिंह तिन्ने ही उधर जावांगे जिधर दुश्मन की फौज पैदल मारो मार करती आ रही है। वो वधी आ रही है पैदल फौज जमदुल्ले भाऊ दी, असी ओनू मार के पिछा हटावांगे। दुश्मन की फौज आ रही है जेडी घोड़िया ते, ए तुसी रोकनी है, जेड़ी पैदल आ रही है उन्हों असी रोकांगे। भाई बचित्र सिंह जी, भाई आलम सिंह जी ते भाई दया सिंह तिने जरनैल भाई उदय सिंह नूं कह रहे ने कि उदय सिंह जी तुसी घोड़ चढ़ी फौज की कमान संभालो, साहिबजादे अजीत सिंह दे नाल रहो, जेड़ी घोड़िया दे फौज आ रही है ना पहाड़िया की वह तुसी रोकनी है। दोवां ने साहिबजादे ने ते उदय सिंह ने जेड़ी पैदल आ रही है असी तिन्ने रोकांगे। ते भाई उदय सिंह जी साहिबजादे नूं अगे ना जान दिया क्योंकि साहिबजादा जोशीला है, पहली बारी जंग विच आया है, इहदे नाल रहना, साहिबजादे नूं रोक के रखना, साहिबजादा दुश्मन दे घेरे विच ना आ जावे। और दुश्मन दी छातियां वेख के सिधियां गोलियां मारो, साहिबजादे नूं हौसला दे के धीरज दे के रोक के रखना, कि साहिबजादा काला पै के अगे ना चला जावे। जोशीला है, नौजवानी है, इस करके इन्हां नूं बड़े तरीके नाल जंग लड़ाना है। अगे ना वधे साहिबजादा, इहनूं इत्थे रोक के रखना है, ते तुसी साहिबजादे दे सज्जे खब्बे हर वेले नाल रहना है। इन्हां दी उम्र छोटी है, नवी उम्र है, अजे दाढ़ी नहीं सी आई, मुछ भी नहीं सी फुटी, बड़ा सोहना 6.5 फुट दा जवान सी बाबा अजीत सिंह, बड़ा ही सुनखा, गल्लां तो लाली चौंदी सी, कमल दियां पंखड़ियां वर्गियां मोटियां मोटियां सोहणियां सोहणियां अखां सन, ते साध संगत जी तोते वर्गा तिखा नक सीगा, ते बड़े सुंदर नैन नक्शे सन। ए बाबा जी, बाबा अजीत सिंह जी पहली बारी जंग नूं आए ने, इन्हां दे नाल रहा जे भाई उदय सिंह जी तुसी। ਇਹ ਸਤਿਗੁਰਾਂ ਦਾ ਵੱਡਾ ਪੁੱਤਰ ਹੈ, ਵੱਡਾ ਸਾਹਿਬਜ਼ਾਦਾ ਹੈ, ਸੂਰਮਾ ਹੈ, ਤੇ ਇਹਦੇ ਅੰਦਰ ਜੋਸ਼ ਬੜਾ ਹੈ। ਇਹਨਾਂ ਨੂੰ ਰੋਕ ਕੇ ਰੱਖਣਾ, ਇਹਦਾ ਭਾਈ ਆਲਮ ਸਿੰਘ ਨੇ, ਭਾਈ ਉਦੇ ਸਿੰਘ ਨੇ, ਭਾਈ ਬਚਿੱਤਰ ਸਿੰਘ ਨੇ ਭਾਈ ਉਦੇ ਸਿੰਘ ਨੂੰ ਕਿਹਾ ਕਿ ਤੁਸੀਂ ਸਾਹਿਬਜ਼ਾਦੇ ਦੇ ਕੋਲ ਰਿਹਾ ਜੇ। ਤੇ 500 ਸਿੰਘਾਂ ਦਾ ਜਥਾ ਲੈ ਕੇ ਨਾਲ ਲੜਨਾ ਹੈ। ਇਹ ਕਹਿ ਕੇ ਭਾਈ ਆਲਮ ਸਿੰਘ 500 ਸਿੰਘਾਂ ਦਾ ਜਥਾ ਲੈ ਕੇ ਜਮਦੁੱਲੇ ਭਾਊ ਦੀ ਜਿਹੜੀ ਪੈਦਲ ਫੌਜ ਆ ਰਹੀ ਸੀ ਨਾ ਰੰਗੜਾਂ ਦੀ ਹਜ਼ਾਰਾਂ ਦੀ ਤਾਦਾਦ ਵਿੱਚ ਉਧਰ ਨੂੰ ਚੱਲ ਪਏ ਨੇ। ਕਹਿੰਦੇ ਗੋਲੀਆਂ ਦਾ ਮੀਂਹ ਵਰਾ ਦਿੱਤਾ ਆਲਮ ਸਿੰਘ ਨੇ, ਉਦੇ ਸਿੰਘ ਨੇ, ਬਚਿੱਤਰ ਸਿੰਘ ਨੇ, ਤੇ ਬੜੇ ਵੀਰ ਸਨ, ਬੜੇ ਯੋਧੇ ਸਨ, ਧੀਰਜ ਦੇ ਨਾਲ ਦੁਸ਼ਮਣ ਦੀਆਂ ਛਾਤੀਆਂ ਚ ਗੋਲੀਆਂ ਤੇ ਤੀਰਾਂ ਦਾ ਮੀਂਹ ਵਰਾਉਂਦੇ ਨੇ। ਕਹਿੰਦੇ ਕਮਾਣਾ ਕੜਕੀਆਂ ਨੇ, ਤੀਰ ਇੰਜ ਚੱਲੇ ਨੇ ਜਿਵੇਂ ਫਨੀਅਰ ਨਾਲ ਛੁਕਾਟੇ ਪਾਉਂਦਾ ਹੁਣ ਜਾਂਦਾ ਹੈ। ਕਹਿੰਦੇ ਜੰਗ ਦੇ ਵਿੱਚ ਜਾ ਰਲੇ ਨੇ ਦੁਸ਼ਮਣ ਦੇ, ਜਿੱਥੇ ਹਜ਼ਾਰਾਂ ਰੰਗੜ ਆ ਕੇ ਲੜ ਰਹੇ ਸਨ ਉੱਥੇ ਭਾਈ ਆਲਮ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਦਇਆ ਸਿੰਘ ਜੀ ਜਾ ਗੱਜੇ ਨੇ, ਔਰ ਮਾਰ ਮਾਰ ਕੇ ਤੇਗਾ ਦੁਸ਼ਮਣ ਦੇ ਅੰਗ ਲਾ ਸੁੱਟੇ ਨੇ। ਕਹਿੰਦੇ ਇਸ ਤਰ੍ਹਾਂ ਲਾਸ਼ਾਂ ਤੇ ਲਾਸ਼ਾਂ ਚੜ ਗਈਆਂ ਨੇ, ਢੇਰ ਲੱਗ ਗਏ ਨੇ ਲਾਸ਼ਾਂ ਦੇ, ਲੱਤਾਂ ਬਾਹਾਂ ਵੱਢੀਆਂ ਗਈਆਂ ਨੇ, ਸਿਰ ਧੜ ਬਾਹਾਂ ਗੰਨ ਨੇ, ਹੁਣ ਜੇ ਹੈ ਵਾੜੀ ਜਾਪੇ ਕੱਟੇ ਵਾਢੀਆਂ ਰੁੱਖ ਚੰਦਨ ਆਰੀ, ਜਿਵੇਂ ਕਹਿੰਦੇ ਆਰੀ ਦਰਖਤਾਂ ਨੂੰ ਵੱਢ ਵੱਢ ਸੁੱਟਦੀ ਹੈ ਨਾ, ਏਦਾਂ ਸਿੰਘਾਂ ਦੀ ਤੇਗ ਵੈਰੀਆਂ ਦੇ ਸਿਰ ਲਾ ਲਾ ਸੁੱਟੀ ਜਾਂਦੀ ਹੈ। ਤੇ ਕਹਿੰਦੇ ਜਦੋਂ ਘੋੜੇ ਦੌੜਦੇ ਨੇ
ते उना दे पैरां थले जख्मी आ जांदे ने ते उना दियां सिरियां थले ही विधियां जांदियां ने। चले अंत रक्त पिले अंत काट, कहंदे चलदे तलवारां तेगां दे नाल वड वड सुटी जांदे ने। मिले अंत हाथ मथद दा बात, हत्थो हत्थी लड़ाई हो गई, तीर ते गोलियां दूरों चलदे ने, जदों बिलकुल नेड़े आ जाए तीर गोली थोड़ा चलदी है, फिर तां ढाल तलवार बरछा कटार नेजा चप्पम जप्पी हो जांदे है, कोई उत्ते कोई थले, एदा चल सो चल हो गई है, जंग दे मैदान च गह गह च लड़ाई हो रही है। जदों बहुत सारे गवार गुजर पिंडां च रहण वाली छेड़ पहाड़ी इकट्ठे करके लियाए सी गुजरां नूं, जदों खालसे दी तेग चली ना ते फिर गुजर भजन लगे मैदान विचों। खालसे दा भयानक रूप वेख के उन्होंने तो सोचा सी सिंह साडे तो अगे लग के भजणगे, क्योंकि भीम चंद कहिंदा सी गुरु गोबिंद सिंह दे कोल कोई खानदानी योधे नहीं, कट्ठे कीते जट बूट झीवर तरखाणा, ओ की जाणन तेग नूं हथ कीकू पाणा। गुरु गोबिंद सिंह ने जट नाई झूर छीबे चम्यार ए सारे कट्ठे कीते ने, इन्हां नूं कहड़ा तलवार फड़नी आउंदी है, पर कलगियां वाले पातशाह ने क्या सी सवा लाख से एक लड़ाऊं तब है गोबिंद सिंह नाम कहाऊं, इन गरीब सिखन को दयो पातशाही, याद करे हमरी गुरियाई, इन्हीं को सरदार बनाऊं तब है गोबिंद सिंह नाम कहाऊं। ओ खालसा मैदाने जंग विच लड़ रहा है ते खालसे दा प्रताप के जेड़े खालसे नु समझदे सी असी एदा ही मसल के रख देंगे, ओ हुण सिंघां दे हाथ लगे ने। कहिंदे सामने ठहर दे नहीं, मानो सिंह उन्हां दे लई काल दा रूप बन के आ गए ने, जम बन के आ गए ने। कहिंदे जदों सिंघ वीर रस विच आ के तेगां दे खंडे मारदे ने फिर गुजरां दा कोई चारा नहीं चलदा। भीम चंद राजे ने जदों खालसे दे हाथ वेखे, जदों ये भयानक युद्ध वेख्या, पहले जांदे ही हार हो गई, भीम चंद ते आया सी मैं जांदे ही जित लवांगा, पर आउंदे ही एहो जी मार पई, हजारां लाशां विछ गईयां, हजारां दे सिर वड्डे गए, ते भीम चंद दियां मन दियां मन च रह गईयां, ते गुस्से च आ के बोलिया, रोपड़ जाओ, आनंदपुर साहब जाओ, कीरतपुर साहब जाओ, आले दुआले पहाड़ा च नैना देवी जाओ, उत्ते उधर पिंडा दे पिंड गुजरां दे जां रंगड़ां दे गुजर जेड़े गऊं मझां रखदे ज्यादातर मुसलमान बन गए, अज भी वह पंजाब दे विच भी पिंडां विच 500-500 1000-1000 मझ लै के तुरे फिरदे ने, दुध वेचदे ने, डांग बड़ी भैड़ी मारदे ने, लड़ाके हुंदे ने, अनपढ़ गवार ज्यादातर हुंदे ने, ते लड़ाई पढ़ाई नूं अगे हो के लड़दे ने, ते रंगड़ जेड़े राजपूत जंग दे विच मुसलमानां नाल लड़दे हुए फड़े गए, लड़ाई करदे करदे हथियार सुटने पै गए, सिलेंडर करना पै गया, हार गए ते हुण दुश्मन दे काबू आ गए। मुसलमान कहिंदे सी जां ते तुहानूं मुसलमान बनावांगे ते जां तुहानूं कतल करांगे, दसो तुसीं की करना। जिहड़े ते धर्मी बंदे हुंदे अपना धर्म नहीं छड्डदे, उहनां नूं ते मुसलमान कतल कर दिंदे, मार दिंदे सी, ते जिहड़े डर जांदे सी ਉਹ ਰਣ ਦੇ ਵਿੱਚ ਘੜੇ ਜਾਂਦੇ ਸੀ, ਮੁਸਲਮਾਨ ਬਣਾਏ ਜਾਂਦੇ। ਰਣ ਘੜ, ਰਣ ਮੈਨੇ ਜੰਗ ਤੇ ਘੜ ਮੈਨੇ ਮੁਸਲਮਾਨ ਬਣਾਉਣਾ, ਘੜ ਲੈਣਾ। ਜਦੋਂ ਉਹ ਜੰਗ ਦੇ ਵਿੱਚ ਮੁਸਲਮਾਨ ਬਣ ਗਏ ਉਹਨਾਂ ਨੂੰ ਕਹਿੰਦੇ ਰੰਗੜ, ਰਣ ਘੜ ਤੋਂ ਬਣ ਗਿਆ ਰੰਗੜ। ਉਹ ਜਿਹੜੇ ਰੰਗੜ ਸਨ ਉਹ ਵੀ ਮੁਸਲਮਾਨ ਖਾਲਸੇ ਨਾਲ ਲੜਨ ਆਏ ਨੇ, ਗੁੱਜਰ ਵੀ ਲੜਨ ਆਏ ਨੇ। ਉਹਨਾਂ ਰੰਗੜਾਂ ਤੇ ਗੁੱਜਰਾਂ ਦਾ ਇੱਕ ਆਗੂ ਹੈ, ਰਾਜਾ ਨਹੀਂ ਪਰ ਰਾਜਿਆਂ ਤੋਂ ਘੱਟ ਵੀ ਨਹੀਂ, ਉਹ ਵੀ ਇੱਕ ਰਾਜਾ ਹੀ ਹੈ, ਉਹਦਾ ਨਾਮ ਹੈ ਜਮਤੁੱਲਾ ਭਾਊ। ਉਹ ਜਮਤੁੱਲਾ ਭਾਊ ਕੋਲ ਖੜਾ ਸੀ ਭੀਮ ਚੰਦ ਦੇ, ਉਹਨੂੰ ਰਾਜਾ ਭੀਮ ਚੰਦ ਗੁੱਸੇ 'ਚ ਆ ਕੇ ਕਹਿੰਦਾ ਹੈ,
अखां लाल करके गुस्से च आ के भीम चंद जमतुल्ले नूं ताड़दा, उहनूं मेहणे मारदा। जमतुल्ला तूं कहिंदा हुंदा सी कि मैं गुरु गोबिंद सिंह तों बदला लैणा, गुरु गोबिंद सिंह ने साडे पिंड उजाड़ दित्ते ने। पिंड गुरु साहब ने नहीं उजाड़े, इन्हां दी करतूतां ने उजाड़े। रंगड़ा ने दो तीन पिंड गुरु साहब ने उजाड़े सी, एक तां नूह पिंड उजाड़िया सी, एक बजरूड़ मारिया सी। ये नूह ते बजरूड़ दे जिहड़े रंगड़ सी ना, बड़े आकड़े होए हंकारी सी। संगत आउंदी सी आनंदपुर साहब मत्था टेकण, बीबियां भैणां ते उह लै के आउंदे सी गुरु घर दी रस्ता बस्ता। कोई माया लैके आउंदा, कोई लंगर दी राशन लैके आउंदा, कोई गड्डियां दे उत्ते कणक लैके आउंदा, कोई आटा लैके आउंदा, कोई कपड़े वधिया वधिया दुशाले लैके आउंदा। जो जिसे दी शरदा, सिखां दी शरदा दे नाल गुरु घर च भेटा लैके आउंदे। शब्द पढ़दियां संगतां कि चलो सिंघो चल दर्शन करिए, गुरु गोबिंद सिंह आए ने, नीला घोड़ा बांका जोड़ा हथ विच बाज सवाए ने। पिता जिन्हां दे तेग बहादुर माता गुजरी जाए ने, जन्म गुरां दा पटने साहब दा डेरे आनंदपुर लाए ने। ओ संगतां इदां शब्द पढ़दियां आनंदपुर साहब नूं आउंदियां ते उहनां संगतां नूं गुज्जर ते लंगड़ रस्ते च लुट लैंदे सी बजरूड़ वालियां ने, नूह पिंड वालियां ने। कई वारी संगतां कोलों समान खो लिया, बीबियां ने गहने भी लुहा लैने, बड़ी बेइज्जती करनी, माड़ा चंगा बोलना। उन्हां रोंदियां रोंदियां आ के पातशाह नूं बेनती करनी, महाराज गुरु की संगत नूं रस्ते च लंगड़ा ने लुट लिया, फलाने पिंड वालियां ने लुट लिया। महाराज कहिंदे तुसीं भाई फिक्र ना करो, साडी भेटा साडे कोल आ गई, तुसीं लै आए तुहाडी भेटा प्रवान, हुण असीं आपे लै लवांगे। फिर महाराज शिकार खेडण जांदे, जदों उन्हां पिंडां वल गेड़ा लगदा, महाराज फिर सोधा ला लैंदे रंगड़ा नूं। ਉਹ ਫਿਰ ਬਜਰੂੜ ਦਾ ਕਿਲ੍ਹਾ ਸੀ, ਛੋਟਾ ਜਿਹਾ ਕਿਲ੍ਹਾ ਪਿੰਡਾਂ 'ਚ ਬਣਿਆ ਹੁੰਦਾ, 500-400 ਬੰਦਾ ਵਿੱਚ ਆਕੀ ਹੋ ਜਾਂਦਾ। ਉਹ ਬਜਰੂੜ ਦੇ ਕਿਲ੍ਹੇ ਜਦੋਂ ਮਹਾਰਾਜ ਗਏ ਨਾ, ਉਹ ਆਕੀ ਹੋ ਗਏ, ਲੜਾਈ ਕੀਤੀ ਉਹਨਾਂ ਨੇ, ਕਈ ਸਿੰਘ ਵੀ ਉੱਥੇ ਸ਼ਹੀਦ ਹੋ ਗਏ। ਪਰ ਖਾਲਸੇ ਦੇ ਜੋਸ਼ ਅੱਗੇ ਪੇਸ਼ ਨਹੀਂ ਗਈ ਲੰਗੜਾਂ ਦੀ, ਅਖੀਰ ਕਿਲ੍ਹਾ ਢੁਆਤਾ ਮਹਾਰਾਜ ਨੇ। ਸਾਰੇ ਪੈਰੀ ਪੈ ਗਏ, ਮਹਾਰਾਜ ਮਾਫ਼ ਕਰੋ, ਹੱਥ ਖੜੇ ਕਰਤੇ। महाराज कहते भी जे अगे नूं संगत नूं लुट्टे फिर नहीं बख्शांगे, ऐतकी तुहानूं बख्शता तुहाडी जाना बख्शदियां, पर किला तुहाडा ढा के चले। उहदी उह जो किला ढोया ना बजरूड़ दा गुरु साहब ने, उहदी खुंदक जमतुल्ले भाऊ नूं सी। जमतुल्ला कहिंदा सी गुरु गोबिंद सिंह ने साडा पिंड ढाया, साडे इलाके दे विच साडा किला ढाया, मैं बदला लैणा। भीम चंद उहदे नाल खड़ा, भीम चंद कहिंदा जमतुल्ले तू कहिंदा सी गुरु गोबिंद सिंह तों बदला लैणा, कदों लैगा, हुण जंग दे विच कर कुछ, हुण चल अगे हो। उह सामणे गुरु खड़ा है ते मार चल के गुरु नूं। हां जी, तोटक छंद बजरूड़ जबै हट ग्राम लयो। जदों गुरु गोबिंद सिंह साहिब जी ने बजरूड़ मारिया, तब को दुख पाए मनंत पयो। उस दिन दा जमतुल्ले नूं तीन कपड़ी अग लग, क्योंकि रंगण ते गुजर समझते सी साडे सामने कौन आकड़ जा। अजे भी उदा ही सुभाव उन्हां दा, अपने आप नूं सब तो वह ज्यादा समझते हैं। तो गुरु गोबिंद सिंह साहब का खालसा वह किसी की परवाह नहीं करता, दोवें पासे सवा शेर ही। तो कहते हुण तैनू की हो गया, हुण गुरु गोबिंद सिंह की फौजा सामने लड़ रही ने, तो तू नित मैदान दे विच, ते गुरु गोबिंद सिंह दी फौज कोलों अपने पिंड दा बदला लै लै। तू ए कहिंदा सी वी साडे कोल फौज थोड़ी है, जे फौज ज्यादी होई ते गुरु नाल लड़ांगे। तू यही कहिंदा सी मैं बदला लैणा बजरूड़ दा, मैं बदला लैणा नूह पिंड दे उजाड़े दा, ते हुण तेनू मौका मिलिया ते अगे हो के बदला लै। अपनी सारी फौज जेड़ी तू लै के आया पिंडा चो गुजरां दी रंगड़ां दी, ओनू कच्ची करके हल्ला कर। मैं भी तेरे नाल चलांगा, भीम चंद कहिंदा, तेरे भी हाथ वेखांगा ते तू मेरे हाथ वेखी, आपां किवें गुरु क्या नूं अगे लावांगे। कुछ आप मदद फौज दे दित्ती भीम चंद ने।
ਜੇ ਆਪਾਂ ਇਕੱਠੇ ਹੋ ਕੇ ਹੱਲਾ ਕਰੀਏ ਫਿਰ ਸਮਝ ਸਾਰੇ ਸਿੰਘ ਮਾਰੇ ਗਏ। ਅੱਜ ਨੀ ਸਿੰਘ ਛੱਡਣਾ ਕੋਈ ਆਪਾਂ, ਅੱਜ ਖਾਲਸਾ ਖਤਮ ਕਰ ਦੇਣਾ ਆਪਾਂ, ਅੱਜ ਗੁਰੂ ਗੋਬਿੰਦ ਸਿੰਘ ਦੇ ਕਿਲੇ ਢਾ ਦੇਣੇ ਨੇ ਆਪਾਂ, ਆਪਾਂ ਗੁਰੂ ਨੂੰ ਆਨੰਦਪੁਰ ਤੋਂ ਕੱਢ ਦੇਣਾ ਹੈ। ਉਹਦੇ ਕਹਿੰਦਾ ਸੀ ਵੀ ਰਾਜਾ ਜੀ ਮੇਰੀ ਥੋੜੀ ਜੀ ਮਦਦ ਕਰ ਦਿਓ, ਅਸਲਾ ਦੇ ਦਿਓ, ਫੌਜਾਂ ਦੇ ਦਿਓ ਮੈਨੂੰ, ਤੇ ਮੇਰੀ ਫੌਜ ਵੀ ਬੜੀ ਹੈ ਤੇ ਅਸੀਂ ਆਪਣੇ ਪਿੰਡ ਦਾ ਬਜਰੂੜ ਦਾ ਬਦਲਾ ਲੈਣਾ, ਅਸੀਂ ਨੂੰਹ ਦਾ ਬਦਲਾ ਲੈਣਾ, ਤੇ ਹੁਣ ਤੈਨੂੰ ਫੌਜਾਂ ਮਿਲ ਗਈਆਂ ਨੇ, ਮੈਂ ਤੇਰੇ ਨਾਲ ਖੜਾ, ਬਾਕੀ ਬਾਈ ਧਾਰ ਦੇ ਰਾਜੇ ਤੇਰੇ ਨਾਲ ਖੜੇ ਨੇ, ਤੇ ਜਮਤੁੱਲੇ ਹੁਣ ਤੂੰ ਅੱਗੇ ਹੋ, ਤੇ ਮੋਹਰੇ ਹੋ ਕੇ ਨਾ ਅੱਗੇ ਹੋ ਕੇ ਲੜਾਈ ਕਰ ਗੁਰੂ ਦੇ ਨਾਲ। ਇਹ ਤੇਰੀ ਫੌਜ ਦਾ ਭੱਜਣ ਲੱਗ ਪਈ ਹੈ, ਕਿਉਂਕਿ ਉਹ ਗੁੱਜਰ ਵਿਚਾਰੇ ਪਿੰਡਾਂ ਚ ਡਾਂਗ ਡੂੰਗ ਤੇ ਚਲਾ ਲੈਂਦੇ ਸੀ, ਡਾਂਗ ਸੋਟਾ ਚਲਾ ਲੈਣਾ ਹੋਰ ਗੱਲ ਹੈ, ਤੋਪਾਂ ਤੀਰਾਂ ਗੋਲੀਆਂ ਨਾਲ ਲੜਾਈ ਲੜਨੀ ਉਹ ਹੋਰ ਗੱਲ ਹੈ, ਆਪਣੇ ਘਰ ਦੇ ਸਾਰੇ ਸ਼ੇਰ ਹੁੰਦੇ ਨੇ, ਜੰਗ ਦੇ ਮੈਦਾਨ 'ਚ ਪਤਾ ਲੱਗਦਾ ਕੌਣ ਕਿੰਨੇ ਕੁ ਪਾਣੀ 'ਚ ਹੈ। ਗੁੱਜਰ ਵਿਚਾਰੇ ਉਹ ਆਏ ਤੇ ਸੀ ਵੀ ਚਲੋ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਢਾ ਲਾਂਗੇ, ਦੱਬ ਲਾਂਗੇ, ਪਰ ਅੱਗੋਂ ਖਾਲਸਾ ਟੱਕਰਿਆ ਡਾਢਾ, ਹੁਣ ਪਿਛਾ ਨੂੰ ਭੱਜਣ ਲੱਗੇ। ਜਦੋਂ ਪਿਛਾ ਨੂੰ ਭੱਜਣ ਲੱਗੇ ਤੇ ਭੀਮ ਚੰਦ ਕਹਿ ਰਿਹਾ, ਕਹਿੰਦਾ ਤੇਰੀ ਫੌਜ ਤੇ ਕਹਿੰਦੀ ਸੀ ਅਸੀਂ ਅੱਗੇ ਹੋ ਕੇ ਲੜਾਂਗੇ ਤੇ ਇਹ ਪਹਿਲਾਂ ਹੀ ਭੱਜ ਚੱਲੇ ਨੇ, ਇਹਨਾਂ ਨੂੰ ਲਿਆ ਅੱਗੇ ਘੇਰ ਕੇ, ਇਹਨਾਂ ਨੂੰ ਮੋੜ ਕੇ ਲਿਆ ਇਕੱਠੇ ਕਰਕੇ, ਤੇ ਆ ਪਹਿਲਾਂ ਤੇਰਾ ਕੰਮ ਹੈ ਹੁਣ ਗੁਰੂ ਕੋਲੋਂ ਬਦਲਾ ਲੈਣਾ, ਅਸੀਂ ਤੇਰੇ ਨਾਲ ਤੇਰੀ ਮਦਦ ਕਰਾਂਗੇ। ਇਹ ਭੱਜ ਚੱਲੇ ਨੇ ਹੁਣ ਇਹਨਾਂ ਨੂੰ ਤੂੰ ਹੀ ਰੋਕ ਸਕਦਾ, ਕਿਉਂਕਿ ਤੂੰ ਇਹਨਾਂ ਦਾ ਮੁਖੀਆ ਹੈ, ਤੂੰ ਇਹਨਾਂ ਦਾ ਜਰਨੈਲ ਹੈ, ਸਾਡੀ ਗੱਲ ਨੀ ਇਹਨਾਂ ਨੇ ਸੁਣਨੀ, ਤੇਰੀ ਗੱਲ ਸੁਣਨਗੇ, ਤੂੰ ਇਹਨਾਂ ਦਾ ਆਗੂ ਹੈ, ਆਪਣੇ ਰੰਗੜਾਂ ਤੇ ਗੁਜਰਾਂ ਨੂੰ ਇਕੱਠੇ ਕਰਕੇ ਅੱਗੇ ਤੋਰ। ਜਦੋਂ ਇਹ ਗੱਲ ਭੀਮ ਚੰਦ ਦੀ ਜਮਤੁੱਲੇ ਨੇ ਸੁਣੀ, ਜਮਤੁੱਲਾ ਗੁਜਰ ਗੁੱਸੇ 'ਚ ਆ ਗਿਆ, ਬੜਾ ਲੜਾਕਾ ਸੀ, ਬੜਾ ਸੂਰਮਾ ਸੀ, ਗੁੱਸੇ 'ਚ ਆ ਕੇ ਬੋਲਿਆ, ਕਹਿੰਦੇ ਉਸ ਵੇਲੇ ਨਾ ਉਹਨੂੰ ਕਰੰਟ ਜਿਹਾ ਲੱਗਾ, ਬੋਲੀ ਕਹਿੰਦੇ ਨਾ ਮਰਦ ਨੂੰ ਤਾਨਾ ਤੇ ਲੱਕੜੀ ਨੂੰ ਫਾਨਾ ਚੀਰ ਕੇ ਰੱਖ ਲੈਂਦੇ ਆ। ਜਦੋਂ ਭੀਮ ਚੰਦ ਨੇ ਤਾਨਾ ਜਿਹਾ ਮਾਰਿਆ ਨਾ ਕਿ ਤੁਸੀਂ ਤੇ ਕਹਿੰਦੇ ਸੀ ਅੱਗੇ ਹੋ ਕੇ ਲੜਾਂਗੇ, ਤੁਸੀਂ ਭੱਜ ਚੱਲੇ ਹੋ, ਤੇ ਫਿਰ ਕਹਿੰਦੇ ਆਪਣਾ ਤੀਰ ਕਮਾਨ ਉਹਨੇ ਮੋਢਿਓਂ ਲਾ ਲਿਆ, ਹਾਂਜੀ, ਤੇ ਜਾ ਕੇ ਆਪਣੀ ਪੈਦਲ ਫੌਜ ਦੇ ਵਿੱਚ ਜਿਹੜੇ ਉਹਦੇ ਗੁੱਜਰ ਪਿੰਡਾਂ ਨੂੰ ਇਕੱਠੇ ਕਰਕੇ ਲਿਆਇਆ ਸੀ ਨਾ, ਦੌੜਨ ਲੱਗੇ ਸੀ, ਉਹਨਾਂ ਦੇ ਵਿੱਚ ਜਾ ਕੇ ਜਮਤੁੱਲਾ ਗਰਜਿਆ, ਆਪਣੇ ਗੁਜਰਾਂ ਨੂੰ ਲਲਕਾਰਿਆ ਉਹਨੇ, ਆਪਣੇ ਪਿੰਡਾਂ ਦੇ ਬੰਦੇ ਜਿਹੜੇ ਲਿਆਇਆ ਸੀ ਉਹਨਾਂ ਨੂੰ ਤਾਨੇ ਮਾਰ ਕੇ ਕਹਿਣ ਲੱਗਾ, ਓਏ ਗੁਜਰਾਂ ਦੀ ਪਾਗਲ ਲੁਆ ਕੇ ਜਾਓਗੇ, ਬੇਇੱਜ਼ਤੀ ਕਰਾਓਗੇ, ਪਿੰਡਾਂ 'ਚ ਕੀ ਮੂੰਹ ਦਿਖਾਓਗੇ, ਜਨਾਨੀਆਂ ਕਹਿਣਗੀਆਂ ਭੱਜ ਕੇ ਆ ਗਏ ਹੋ, ਮਰਦ ਬਣੋ, ਆਪਾਂ ਬਦਲਾ ਲੈਣਾ ਗੁਰੂ ਤੋਂ, ਗੁਰੂ ਨੇ ਸਾਡੇ ਪਿੰਡ ਉਜਾੜੇ ਨੇ, ਗੁਰੂ ਨੇ ਸਾਨੂੰ ਨੀਵਾਂ ਵਿਖਾਇਆ, ਅਸੀਂ ਅੱਜ ਉਹ ਬੇਇੱਜ਼ਤੀ ਦਾ ਬਦਲਾ ਲੈਣਾ ਗੁਰੂ ਕੋਲੋਂ। ਉਹਨੇ ਕਮਾਨ 'ਚ ਤੀਰ ਪਾ ਕੇ ਖਿੱਚ ਖਿੱਚ ਕੇ ਸਿੱਖਾਂ ਵੱਲ ਚਲਾਉਣੇ ਸ਼ੁਰੂ ਕਰ ਦਿੱਤੇ। ਜਦੋਂ ਉਹਨਾਂ ਦਾ ਜਰਨੈਲ ਵਿੱਚ ਆ ਗਿਆ ਤੇ ਉਹ ਜਿਹੜੇ ਭੱਜੇ ਜਾਂਦੇ ਸੀ ਨਾ ਗੁੱਜਰ, ਫਿਰ ਖਲੋ ਗਏ, ਖਲੋ ਕੇ ਤੇ ਉਹ ਆਪਣੇ ਜਰਨੈਲ ਦੀ ਮਦਦ ਪਾ ਕੇ ਤੇ ਫਿਰ ਖਾਲਸੇ ਨਾਲ ਲੜਨ ਲੱਗੇ। ਉਹ ਇੱਕ ਵਾਰੀ ਮੁੜ ਕੇ ਪਏ ਤੇ ਫਿਰ ਉਹਨਾਂ ਨੇ ਹਜ਼ਾਰਾਂ ਬੰਦੂਕਾਂ ਸਿੰਘਾਂ ਵੱਲ ਸਿੱਧੀਆਂ ਕਰਕੇ ਚਲਾ ਦਿੱਤੀਆਂ। ਉਧਰ ਰਾਜਿਆਂ ਦੀ ਘੋੜ ਸਵਾਰ ਫੌਜ ਸੀ ਜਿਹੜੀ, ਉਹਨਾਂ ਦੇ ਵੀ ਜ਼ੋਰ ਦਾ ਹੱਲਾ ਬੋਲ ਦਿੱਤਾ, ਬੜੇ ਬੜੇ ਜੰਗੀ ਘੋੜੇ ਲੈ ਕੇ ਬਾਈ ਧਾਰ ਦੇ ਰਾਜੇ ਖਾਲਸੇ ਵੱਲ ਵਧੇ ਹਨ, ਮਾਰ ਲਓ ਮਾਰ ਲਓ ਕਰਦੇ ਨੇ, ਢਾ ਲਓ ਵੱਢ ਦਿਓ ਮਾਰ ਦਿਓ, ਗੁਰੂ ਗੋਬਿੰਦ ਸਿੰਘ ਨੂੰ ਕਾਬੂ ਕਰ ਲਓ, ਇਉਂ ਬੋਲਦੇ ਨੇ, ਤੀਰਾਂ ਤੇ ਗੋਲੀਆਂ ਦਾ ਮੀਂਹ ਵਰਸਾਉਂਦੇ ਨੇ, ਕਹਿੰਦੇ ਬੜਾ ਜ਼ੋਰ ਦਾ ਹੱਲਾ ਗੁਜਰਾਂ ਨੇ ਵੀ ਕੀਤਾ ਤੇ ਪਹਾੜੀ ਫੌਜ ਨੇ ਜਿਹੜੇ ਘੋੜ ਸਵਾਰ ਸੀ ਉਹਨਾਂ ਨੇ ਵੀ ਕੀਤਾ, ਇੰਨਾ ਜ਼ੋਰ ਦਾ ਹੱਲਾ ਕੇ ਸਿੰਘਾਂ ਦੇ ਪੈਰ ਹਿੱਲ ਗਏ, ਸਿੰਘਾਂ ਨੂੰ ਪਿਛਾ ਹਟਣਾ ਪੈ ਗਿਆ, ਮੋਰਚਾ ਸੰਭਾਲਣਾ ਸੀ, ਪਿਛਾ ਹਟ ਕੇ ਸਿੰਘ ਥੋੜੇ ਪਿਛਾ ਹਟੇ ਨੇ, ਤਲਵਾਰਾਂ ਮਿਆਨ ਚੋਂ ਕੱਢਣੀਆਂ ਪੈ ਗਈਆਂ, ਦੁਸ਼ਮਣ ਨੇੜੇ ਆ ਗਿਆ,
ਤੇ ਮਿਆਨ ਚੋ ਤੇਗਾਂ ਧੂ ਕੇ ਸਿੰਘਾਂ ਨੇ ਆ ਰਹੇ ਪਹਾੜੀਆਂ ਦੇ ਕਈਆਂ ਦੇ ਲੱਤਾਂ ਬਾਹਾਂ ਛਾਂਗ ਦਿੱਤੀਆਂ। ਕਹਿੰਦੇ ਦੋਵਾਂ ਸੂਰ ਪਾਸਿਆਂ ਦੇ ਸੂਰਮੇ ਲੱਡਾ ਪੱਟ ਜੱਟਾ ਜੁੱਟ ਜੰਗ ਦੇ ਮੈਦਾਨ ਚ ਜੁੱਟ ਪਏ ਆਹਮੋ ਸਾਹਮਣੇ। ਕਹਿੰਦੇ ਉਸ ਵੇਲੇ ਤਾੜ ਤਾੜ ਗੋਲੀਆਂ ਦੀ ਕਾੜ ਕਾੜ ਮੱਚ ਗਈ। ਗੁਰੂ ਦਾ ਲਾਲ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਆ ਰਹੀ ਪਹਾੜੀ ਫੌਜ ਦੀ ਘੋੜ ਸਵਾਰ ਸੈਨਾ ਨੂੰ ਵੇਖ ਕੇ ਗੁੱਸੇ ਚ ਆ ਗਿਆ। ਉਹਨੇ ਕੰਨਾਂ ਦਾ ਖਿੱਚ ਖਿੱਚ ਕੇ ਤੀਰ ਛੱਡੇ। ਬਾਬੇ ਅਜੀਤ ਸਿੰਘ ਦੇ ਕਮਾਨ ਚੋਂ ਚੱਲੇ ਹੋਏ ਤੀਰ ਛੁਕਾਟੇ ਪਾਉਂਦੇ ਦੁਸ਼ਮਣ ਦੀ ਫੌਜ ਤੇ ਜਾ ਰਹੇ ਨੇ। ਬੜੇ ਬੜੇ ਯੋਧਿਆਂ ਦੇ ਘੋੜਿਆਂ ਨੂੰ ਬਾਬਾ ਜੀ ਤੀਰ ਦੇ ਨਾਲ ਹੀ ਲਟਕਾ ਕੇ ਮਾਰਦੇ ਨੇ। ਜਿਨ੍ਹਾਂ ਨੂੰ ਬਾਬਾ ਜੀ ਦਾ ਤੀਰ ਵੱਜਦਾ ਨਾ ਸਾਲ ਪਾਰ ਸੁੱਕਾ ਹੀ ਲੰਘ ਜਾਂਦਾ ਹੈ। ਨਾ ਘੋੜਾ ਪਾਣੀ ਮੰਗੇ ਨਾ ਜਵਾਨ ਪਾਣੀ ਮੰਗੇ, ਇਹੋ ਜਿਹਾ ਤੀਰ ਮਾਰਦੇ ਬਾਬਾ ਜੀ। ਜੇ ਦੁਸ਼ਮਣ ਦੀ ਛਾਤੀ ਚ ਲੰਘੇ ਤਾਂ ਵੀ ਪਾਰ, ਜੇ ਘੋੜੇ ਦੇ ਵੱਜ ਜੇ ਤੇ ਤਾਂ ਵੀ ਪਾਰ। ਕਹਿੰਦੇ ਜਿਨ੍ਹਾਂ ਨੂੰ ਵੀ ਬਾਬਾ ਜੀ ਤੀਰ ਮਾਰਦੇ ਨਾ ਜਵਾਨ ਬਚਦਾ ਤੇ ਨਾ ਘੋੜਾ ਬਚਦਾ। ਬਾਬਾ ਅਜੀਤ ਸਿੰਘ ਨੇ ਅੰਧ ਧੁੰਦ ਮਚਾ ਦਿੱਤੀ, ਪੜਥੂ ਪਾ ਦਿੱਤਾ। ਉਮਰ ਲੱਥੇ ਯੋਧੇ ਮਾਰੂ ਬਜਿਆ, ਬੱਦਲ ਜੋ ਮਹਿਖਾ ਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿੰਦਨ ਸੱਜਿਆ। ਬੱਚੇ ਢੋਲ ਨਗਾਰੇ ਦਲਾਂ ਮੁਕਾਬਲਾ, ਬੜਾ ਘਮਸਾਨ ਦਾ ਜੰਗ ਹੋ ਰਿਹਾ ਹੈ। ਕਹਿੰਦੇ ਘੋੜਿਆਂ ਦੇ ਪੌੜਾਂ ਨਾਲ ਧਰਤੀ ਤੋਂ ਧੂੜ ਉੱਡ ਕੇ ਅਸਮਾਨ ਨੂੰ ਚੜ ਗਈ। ਚੰਡੀ ਚਰਿੱਤਰ ਵਿੱਚ ਦਸਵੇਂ ਪਾਤਸ਼ਾਹ ਲਿਖਦੇ ਨੇ ਧਰਾ ਖੱਟ ਆਠ ਆਕਾਸ਼ ਬਣਾਏ। ਏਦਾਂ ਮੰਨਿਆ ਜਾਂਦਾ ਵੀ ਸੱਤ ਥੱਲੇ ਨੇ ਧਰਤੀਆਂ ਤੇ ਸੱਤ ਆਕਾਸ਼ ਨੇ, 14 ਤਪਤ ਨੇ, ਸੱਤੋਂ ਆਕਾਸ਼ ਸੱਤੋਂ ਪਤਾਲ। ਸੱਤ ਥੱਲੇ ਨੇ ਸੱਤ ਉੱਤੇ ਨੇ, ਪਰ ਕਹਿੰਦੇ 6 ਥੱਲੇ ਰਹਿ ਗਈਆਂ, ਅੱਠ ਉੱਤੇ ਹੋ ਗਈਆਂ। ਆਖੋ ਸ੍ਰੀ ਵਾਹਿਗੁਰੂ। ਧਰਾ ਖੱਡ ਆਠ, ਧਰਾ ਖੱਡ ਧਰਤੀਆਂ ਤੇ ਰਹਿ ਗਈਆਂ 6, ਖੱਡ ਮੈਨੇ 6, ਆਠ ਆਕਾਸ਼ ਬਣਾਏ। ਚੰਡੀ ਚਰਿੱਤਰ ਚ ਭਗਤੀ ਹੈ ਕਲਗੀਧਰ ਪਾ, ਕਹਿੰਦੇ ਆਹ ਜਿਹੜੀ ਧਰਤੀ ਹੈ ਨਾ, ਇਹਦੇ ਘੋੜਿਆਂ ਦੇ ਪੌੜਾਂ ਨਾਲ ਹੀ ਉੱਪਰ ਨੂੰ ਚਲੀ ਗਈ। ਆਖੋ ਸ੍ਰੀ ਵਾਹਿਗੁਰੂ। ਇੰਨੀ ਧੂੜ ਉੱਡੀ ਇਹਦੇ ਉੱਪਰ ਚਲੀ ਗਈ, ਆਪੇ ਅੱਠ ਉੱਤੇ ਹੋ ਗਈਆਂ, ਥੱਲੇ 6 ਰਹਿ ਗਈਆਂ। ਤਰਾ ਖੱਟ ਧਰਤੀਆਂ ਦੇ 6 ਰਹਿ ਗਈਆਂ, ਆਠ ਆਕਾਸ਼ ਬਣਾਏ। ਇੰਨਾ ਘਮਸਾਨ ਦਾ ਯੁੱਧ ਮਚਿਆ ਹੈ। ਸੂਰਮਿਆਂ ਦਾ ਮਾਸ ਖਾਣ ਲਈ ਆਕਾਸ਼ ਵਿੱਚ ਗਿੱਧਾ ਆ ਗਈਆਂ, ਇੱਲਾਂ ਆ ਗਈਆਂ, ਭੂਤਾਂ ਇੱਲਾਂ ਕਾਗੀ ਗੋਸ ਪੱਖਿਆ। ਉਮੜ ਧੁੰਮੜ ਜਾਗੀ 31 ਸੂਰਿਆਂ, ਹਜ਼ਾਰਾਂ ਕਾਂ ਕਾਵਾਂ ਰੌਲੀ ਪਾ ਰਹੇ ਨੇ, ਚਿੱਟੀਆਂ ਚੀਲਾਂ ਉੱਤੇ ਉੱਡ ਰਹੀਆਂ ਨੇ, ਮਾਸ ਖਾਣ ਲਈ ਗਿਰਜਾ ਆ ਗਈਆਂ ਨੇ। ਹਜ਼ਾਰਾਂ ਕੁੱਤੇ ਜੀਭਾਂ ਕੱਢੀ ਫਿਰਦੇ ਨੇ ਮਾਸ ਖਾਣ ਲਈ, ਲਾਸ਼ਾਂ ਨੂੰ ਘੜੀਸੀ ਫਿਰਦੇ ਨੇ, ਕਿੱਦਾਂ ਰੌਲਾ ਪਾ ਰਹੀਆਂ ਨੇ ਬੋਟੀਆਂ ਖਾ ਖਾ ਕੇ। ਕਹਿੰਦੇ ਉਹਨਾਂ ਦੇ ਅੰਦਰੋਂ ਸੂਰਮਿਆਂ ਦੀਆਂ ਬੋਟੀਆਂ ਉਛਲ ਉਛਲ ਕੇ ਬਾਹਰ ਆਉਂਦੀਆਂ ਨੇ, ਉਹ ਫੇਰ ਜੰਗ ਕਰਨਾ ਚਾਹੁੰਦੀਆਂ ਨੇ। ਐਸਾ ਯੁੱਧ ਦਾ ਨਜ਼ਾਰਾ ਬੱਜਾ ਹੈ। ਮਾਸ ਖਾ ਖਾ ਕੇ ਕੁੱਤੇ ਤੇ ਗਿੱਦੜ ਕੂਕਾਂ ਮਾਰਦੇ ਨੇ, ਤੇ ਗਲਜੋਗਣੀਆਂ ਆ ਗਈਆਂ ਨੇ। 64 ਗਲਜੋਗਣਾ 52 ਵੀਰ ਆ ਗਏ ਨੇ, ਸਿਰ ਦੇ ਵਾਲ ਖਿਲਾਰੇ ਹੋਏ ਨੇ। ਕਾਲੀ ਕਲਕੱਤੇ ਵਾਲੀ ਤੇਰਾ ਵਾਰ ਨਾ ਜਾਏ ਖਾਲੀ। ਕਹਿੰਦੇ ਭਰ ਕੇ ਲਹੂ ਦਾ ਖੱਪਰ ਕਾਲੀ ਪੀਂਦੀ ਹੈ, ਤੇ ਉਹਦਾ ਬਚਿਆ ਹੋਇਆ ਖੂਨ ਆਪਣੇ ਸਿਰ ਨੂੰ ਲਾਉਂਦੀ ਹੈ, ਜਿਵੇਂ ਬੀਬੀਆਂ ਤੇਲ ਲਾਉਂਦੀਆਂ ਨਾ ਸਿਰ ਕੇਸਾਂ ਨੂੰ, ਫੁਲੇਲ ਆਪਣੀਆਂ ਕੇਸਾਂ ਨੂੰ ਸਵਾਰਦੀਆਂ ਨੇ ਭੈਣਾਂ ਬੀਬੀਆਂ। ਉਹ ਕੀ ਲਾਉਂਦੀ ਹੈ? ਉਹ ਯੋਧਿਆਂ ਦਾ ਲਹੂ ਲਾਉਂਦੀ ਹੈ, ਸਿਰ ਨੂੰ ਵੀ ਲਾਉਂਦੀ ਹੈ, ਬੁੱਲਾਂ ਨੂੰ ਲਾਉਂਦੀ ਹੈ। ਭਿਆਨਕ ਰੂਪ ਕਲਜੋਗਣਾ ਦਾ ਹੈ। ਕਲਜੋਗਣਾ ਚੀਕ ਪੁਕਾਰ ਕਰਦੀਆਂ ਨੇ। ਕਹਿੰਦੇ ਭੂਤ ਪ੍ਰੇਤ ਨੱਚਦੇ ਫਿਰਦੇ ਨੇ, ਭੰਗੜੇ ਪਾ ਰਹੇ ਨੇ, ਕਲਜੋਗਣਾ ਨੱਚ ਰਹੀਆਂ ਨੇ। ਕਹਿੰਦੇ ਕਲ ਨਾਰਦ ਡੋਰੂ ਆਇਆ, ਅਭਿਮਾਨ ਉਤਾਰਨ ਦੇਵਤਿਆਂ
ਮੈਂ ਕਿਹਾ ਸੁਰ ਸੁੰਡ ਉਪਾਇਆ ਜੀਤ ਲਏ ਤਿੰਨ ਦੇਵਤੇ ਤੇ ਅਨੋਖੀ ਰਾਜ ਕਮਾਇਆ ਵੱਡਾ ਵੀਰ ਅਥਾਇਕ ਹੈ ਸਿਰ ਉੱਪਰ ਛਤਰ ਫਿਰਾਇਆ ਕਹਿੰਦੇ ਕਲਯੋਗਣਾ ਨੱਚ ਰਹੀਆਂ ਨੇ ਨਾਰਦ ਮੁਨੀ ਡੋਰੂ ਵਜਾ ਰਿਹਾ ਹੈ ਕਹਿੰਦੇ ਭੂਤ ਪ੍ਰੇਤ ਮਾਸ ਦੇ ਲਹੂ ਦੇ ਖੱਪਰ ਭਰ ਭਰ ਪੀਂਦੇ ਕਹਿੰਦੇ ਗੁਰੂ ਗੋਬਿੰਦ ਸਿੰਘ ਤੇਰੀ ਜੁਗਾਂ ਤੱਕ ਉਮਰ ਹੋਵੇ ਤੂੰ ਸਾਨੂੰ ਰਜਾ ਦਿੱਤਾ ਹੈ ਆਖੋ ਸਤਨਾਮ ਇਹ ਕਥਾ ਆਈ ਹੈ ਪਿੱਛੇ ਮਹਾਰਾਜ ਕੋਲ ਕਲਯੋਗਣਾ ਆਈਆਂ ਵੀਰ 52 ਨਾਰਦ ਮੁਨੀ ਤੇ ਸ਼ਿਵ ਜੀ ਦੇ ਸਾਰੇ ਗਣ ਆ ਕੇ ਮਹਾਰਾਜ ਨੂੰ ਬੇਨਤੀ ਕਰਦੇ ਮਹਾਰਾਜ ਅਸੀਂ ਭੁੱਖੇ ਹਾਂ ਮਹਾਰਾਜ ਕਹਿੰਦੇ ਤੁਹਾਡੀ ਭੁੱਖ ਕਿਵੇਂ ਮਿਟੇਗੀ ਮਹਾਰਾਜ ਜੰਗ ਕਰੋ ਜਿਹੜੇ ਜੰਗ ਚ ਸੂਰਮੇ ਮਰਦੇ ਅਸੀਂ ਉਹਨਾਂ ਦਾ ਲਹੂ ਪੀਂਦੇ ਹਾਂ ਅਸੀਂ ਕਾਇਰਾਂ ਦਾ ਬੁਜਦਿਲਾਂ ਦਾ ਜਾਨਵਰਾਂ ਦਾ ਮੁਰਦਿਆਂ ਦਾ ਲਹੂ ਨਹੀਂ ਪੀਂਦੇ ਅਸੀਂ ਮਰਦਾਂ ਦਲੇਰਾਂ ਦਾ ਲਹੂ ਪੀਂਦੇ ਹਾਂ ਸੂਰਮਿਆਂ ਦਾ ਜੰਗ ਚ ਸਾਹਮਣੇ ਮੱਥੇ ਮਰਦੇ ਜਿਹੜੇ ਤੇ ਸਾਡਾ ਤਾਂ ਮਹਾਰਾਜ ਢਿੱਡ ਤੁਸੀਂ ਭਰ ਸਕਦੇ ਹੋ ਮਹਾਰਾਜ ਕਹਿੰਦੇ ਇਹੋ ਜਿਹਾ ਜੰਗ ਕਰਾਂਗੇ ਸਦੀਆਂ ਤੱਕ ਰਜਾ ਦਿਆਂਗੇ ਤੁਹਾਨੂੰ ਅੱਜ ਘਮਸਾਨ ਦਾ ਯੁੱਗ ਦਸਵੇਂ ਪਾਤਸ਼ਾਹ ਕਰ ਰਹੇ ਨੇ ਤੇ ਕਲਯੋਗਣਾ ਲਹੂ ਦੇ ਖੱਪਰ ਭਰ ਭਰ ਪੀਂਦੀਆਂ ਨੇ ਬੜਾ ਭਿਆਨਕ ਯੁੱਧ ਸ੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਮੀਲਾਂ ਦੇ ਵਿੱਚ ਅੰਧ ਧੁੰਦ ਮੱਚੀ ਹੋਈ ਹੈ ਤੀਰਾਂ ਗੋਲੀਆਂ ਦੀ ਛਾੜ ਛਾੜ ਕਾੜ ਕਾੜ ਮੱਚੀ ਹੋਈ ਹੈ ਘੋੜੇ ਦਗੜ ਦਗੜ ਦੌੜਦੇ ਜਾਂਦੇ ਨੇ ਕਿਸੇ ਦੀ ਵੱਖੀ ਵਿੱਚ ਨੇਜਾ ਵੱਜਦਾ ਤੇ ਆਂਦਰਾਂ ਬਾਹਰ ਆ ਜਾਂਦੀਆਂ ਨੇ ਕਿਸੇ ਦੀ ਅੱਖ ਦੇ ਵਿੱਚ ਗੋਲੀ ਵੀ ਵੱਜਦੀ ਆ ਤੇ ਡੇਲਾ ਬਾਹਰ ਲਟਕ ਜਾਂਦਾ ਹੈ ਕਿਸੇ ਦੇ ਸਾਧ ਸੰਗਤ ਦੀ ਮੁੰਡੀ ਵੱਢੀ ਪਈ ਸਿਰ ਅੱਖਾਂ ਖੁੱਲੀਆਂ ਹੀ ਰਹਿ ਗਈਆਂ ਨੇ ਐਸਾ ਘਮਸਾਨ ਦਾ ਯੁੱਧ ਮਚਿਆ ਹੈ ਬਹੁਤ ਦੇਰ ਲੱਗੀ ਹੈ ਲੋਕ ਛਯੋ ਕਹਿੰਦੇ ਬਹੁਤ ਦੇਰ ਲੱਗੀ ਹੈ ਲਾਸ਼ਾਂ ਦੇਣੀਆਂ ਸਾਧ ਸੰਗਤ ਦੀ ਥਾਂ ਥਾਂ ਤੇ ਖਿੰਦਰ ਗਈਆਂ ਨੇ ਜਬ ਸਿੰਘ ਪਲਾਇਨ ਹੋਏ ਚਲੇ ਪਹਾੜੀਏ ਬਹੁਤ ਸਨ ਸਿੰਘ ਥੋੜੇ ਸਨ ਆਟੇ ਚ ਲੂਣ ਜ ਨੇ ਸਿੰਘ ਤਾਂ 500 ਦੇ ਜਥੇ ਸੀ ਉਹ 1,00,000 ਤੇ 57,000 ਤੋਂ ਉੱਤੇ ਫੌਜ ਸੀ ਉਹਨਾਂ ਦੀ ਗਿਣਤੀ ਦੀ ਉਹ ਇੰਨੇ ਜ਼ਿਆਦਾ ਸਿੰਘਾਂ ਦੇ ਪੈਰ ਹਿੱਲ ਗਏ ਸਿੰਘ ਪਿਛਾ ਨੂੰ ਦੌੜਨ ਲੱਗੇ ਨੇ ਤਦ ਸਿੰਘ ਉਹਦੇ ਅਵਲੋਕ ਭਲੇ ਭਾਈ ਉਹਦੇ ਸਿੰਘ ਜਨਰਲ ਨੇ ਵੇਖਿਆ ਸਾਡੀ ਫੌਜ ਦੇ ਪੈਰ ਉੱਖੜ ਚੱਲੇ ਨੇ ਜਿੱਧਰ ਰਾਜਿਆਂ ਦੇ ਟੋਲਿਆਂ ਦੇ ਟੋਲੇ ਖੜੇ ਨੇ ਫੌਜਾਂ ਦੂਰ ਦੂਰ ਤੱਕ 22 ਧਾਰ ਦੀਆਂ ਖੜੀਆਂ ਨੇ ਭਾਈ ਉਦੇ ਸਿੰਘ ਜਨਰਲ ਸਾਹਿਬਜ਼ਾਦੇ ਨੂੰ ਲੈ ਕੇ ਉਧਰ ਮੂੰਹ ਕੀਤਾ ਹੈ ਜਿੱਧਰ 22 ਧਾਰ ਦੇ ਰਾਜਿਆਂ ਦੇ ਵੱਡੇ ਵੱਡੇ ਦਲ ਖੜੇ ਨੇ ਅਸਵਾਰ ਹਜ਼ਾਰ ਕੋ ਸੰਗ ਲਏ ਕਹਿੰਦੇ ਹਜ਼ਾਰਾਂ ਸਵਾਰਾਂ ਨੂੰ ਨਾਲ ਲੈ ਕੇ ਗੁਰ ਲੰਦਨ ਕੋ ਸਭ ਪੀਖ ਦੀਏ ਜਨਰਲ ਉਦੇ ਸਿੰਘ ਤੁਰ ਪਿਆ ਹੈ ਜਰਨੈਲ ਉਦੇ ਸਿੰਘ ਨੇ ਸਾਹਿਬਜ਼ਾਦੇ ਜੀਤ ਸਿੰਘ ਨੂੰ ਸੱਜੇ ਪਾਸੇ ਨਾਲ ਲੈ ਲਿਆ ਹਜ਼ਾਰਾਂ ਸਿੰਘ ਇਕੱਠਾ ਦਲ ਬਣਾ ਕੇ ਫਿਰ ਤੁਰੇ ਨੇ ਗੁਲਕਾਨਨ ਬਾਨਨ ਮਾਰ ਕਰੀ ਗੋਲੀਆਂ ਦੇ ਤੀਰਾਂ ਦੀ ਮਾਰ ਮਚਾ ਦਿੱਤੀ ਹੈ ਇੱਕ ਵਾਰ ਬੜੀ ਤਬ ਧੂਮ ਪਰੀ ਇੱਕ ਵਾਰੀ ਧੂਮ ਧਾਰ ਮਚਾ ਦਿੱਤੀ ਹੈ ਜਿਵੇਂ ਧਾਨ ਭੁਜੇ ਵਿੱਚ ਪਾਠ ਕਰੇ ਕਹਿੰਦੇ ਜਿਵੇਂ ਭੱਠੀ ਦੇ ਵਿੱਚ ਦਾਣੇ ਨਹੀਂ ਭੁਜਦੇ ਜਿਵੇਂ ਮੱਕੀ ਦੇ ਦਾਣੇ ਭਠਿਆਰਨ ਉਹ ਕੜਾਹੀ ਦੇ ਵਿੱਚ ਰੇਤਾ ਪਾ ਕੇ ਤੇ ਮੱਕੀ ਦੇ ਦਾਣੇ ਭੁੰਨਦੀ ਤੇ ਕਿਵੇਂ ਤੜਬੜ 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 ਕਰਦੇ ਨੇ ਏਦਾਂ ਗੋਲੀਆਂ ਕਰ ਰਹੀਆਂ ਨੇ ਏਦਾਂ ਗੋਲੀਆਂ ਦੀ ਆਵਾਜ਼ ਆਉਂਦੀ ਹੈ ਤੜਬੜ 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 ਕਾੜ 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 ਹੋ ਰਹੀ ਹੈ ਗੁਰੂ ਗੋਬਿੰਦ ਸਿੰਘ ਜੀ ਉਦੰਗ ਸੋ ਸਰੰਦਲਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਉੱਚੀ ਠੇਰੀ ਦੇ ਪਹਾੜ ਦੇ ਚੋਟੀ ਤੇ ਜਿੱਥੇ ਤਖ਼ਤ ਕੇਸਗੜ੍ਹ ਸਾਹਿਬ ਹੈ ਉੱਥੇ ਖੜੇ ਨੇ ਉੱਚੇ ਖੜੇ ਤੇ ਬਹਿ ਕੇ ਸੱਜੇ ਪਾਤਸ਼ਾਹ ਜੰਗ ਦਾ ਨਜ਼ਾਰਾ ਦੋਵਾਂ ਫੌਜਾਂ ਨੂੰ ਦੇਖ ਰਹੇ ਖਾਲਸਾ ਫੌਜ ਵੀ ਲੜ ਰਹੀ ਹੈ ਉਧਰੋਂ ਪਹਾੜੀਏ ਵੀ ਜ਼ੋਰ ਲਾ ਰਹੇ ਨੇ ਤੇ ਪਹਾੜੀਆਂ ਦਾ ਤੇ ਸਿੰਘਾਂ ਦਾ ਯੁੱਧ ਦਸ਼ਮੇਸ਼ ਪਿਤਾ ਮਹਾਰਾਜ ਆਪ ਦੇਖ ਰਹੇ ਨੇ ਕਿਤੇ ਸਿੰਘ ਤੇਗਾਂ ਮਾਰ ਰਹੇ ਨੇ ਕਿਤੇ ਸਿੰਘ ਬੰਦੂਕਾਂ ਚਲਾ ਰਹੇ ਨੇ ਕਿਤੇ ਸਿੰਘ ਤੀਰਾਂ ਦਾ ਮੀਂਹ ਵਰਾ ਰਹੇ ਨੇ ਬੜਾ ਘਮਸਾਨ ਦਾ ਯੁੱਧ ਮਚਿਆ ਹੋਇਆ ਇੱਕ ਪਾਸੇ ਹਰ ਹਰ ਮਹਾਂਦੇਵ ਦੇ ਨਾਰੇ ਪਹਾੜੀਏ ਮਾਰਦੇ ਨੇ
एक पासे सत श्री अकाल दे जकारे सिंह गजांदे ने चलै प्रहार मारवे सो बेग शूक गोरियां कहंदे गोलियां शूक दियां होईयां जांदियां ने गोलियां आ के पै रही ने गोलियां का मीह बस रहा है तार तार कर दिया शाड़ शाड़ कर दिया आके वजदिया ने सूरमियां नूं तड़म तड़म कर रहे घोड़िया तो थले सिटी जांदियां ने बारूद फेर डालते सो दूर दूर प्रेरते सूरमे बंदूक चला के एक नूं सट लैंदे ने ते दूजी वारी फेर अपनी बंदूक विच बारूद दा कुप्पा पा के गोली पांदे ने प्रचंड माका मंड सूर खंड खंड काट के गज नाल ठोकदे ने ते नाल लगदिया दस्तरवां करके फेर दूजे नूं मार दिंदे ने ਇਹਦਾ ਸਾਧ ਸੰਗਤ ਜੀ ਜੰਗ ਹੋ ਰਿਹਾ ਹੈ ਔਰ ਕਮਾਨ ਖਿੱਚ ਖਿੱਚ ਤੀਰ ਛੱਡਦੇ ਨੇ ਜਾਪੇ ਕੱਟੇ ਬਾਢੀਆਂ ਰੁੱਖ ਚੰਦਨ ਆਰੀ ਕਹਿੰਦੇ ਜਿਹੜੇ ਕੰਡ ਦਿਖਾ ਕੇ ਭਜਦੇ ਨੇ ਉਹਨਾਂ ਦੀਆਂ ਕੰਡਾਂ ਵਿੱਚ ਵੀ ਗੋਲੀਆਂ ਪੈਂਦੀਆਂ ਫਿਰ ਡਿੱਗਦੇ ਨੇ ਮੂਹਦੇ ਮੂੰਹ ਵਿਸ਼ਾਲ ਹੇਲ ਖੇਲ ਤੇ ਕਰਾਲ ਰੇਲ ਪੇਲ ਤੇ ਬੜੀ ਰੇਲ ਪੇਲ ਮਚੀ ਹੈ ਧੱਕੇ ਤੇ ਧੱਕਾ ਵੱਜ ਰਿਹਾ ਘੋੜੇ ਹਵਾ ਦੀ ਤਰ੍ਹਾਂ ਦੌੜਦੇ ਆਉਂਦੇ ਨੇ ਘੋੜਿਆਂ 'ਚ ਘੋੜੇ ਵੱਜਦੇ ਨੇ ਘੋੜਿਆਂ ਦਾ ਐਕਸੀਡੈਂਟ ਹੋ ਜਾਂਦਾ ਸੋ ਸੂਰਮੇ ਥੱਲੇ ਦੇ ਘੋੜੇ ਉੱਤੇ ਤੇ ਇਹੋ ਜਿਹਾ ਕਮਸਾਨ ਦਾ ਯੁੱਧ ਹੋ ਰਿਹਾ ਹੈ ਕਹਿੰਦੇ ਮਨ ਹੋਲੀ ਖੇਡ ਰਹੇ ਨੇ ਲਹੂ ਦੇ ਨਾਲ ਹੋਲੀ ਲਹੂ ਦੀ ਖੇਡੀ ਜਾ ਰਹੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਹਿੰਦੇ ਦੌੜ ਦੌੜ ਕੇ ਸੂਰਮੇ ਸੂਰਮਿਆਂ ਨੂੰ ਡੰਗਦੇ ਨੇ ਸੁੱਟਦੇ ਨੇ ਮਨੋ ਚਲਾਏ ਜੇਲ ਦੇ ਬਿਹਾਲ ਏ ਵਪੇਲ ਤੇ ਮਨੋ ਜਿਵੇਂ ਜੇਲ ਨੂੰ ਕੈਦੀ ਛੁੱਟ ਕੇ ਭੱਜਦੇ ਨੇ ਇਉਂ ਭੱਜਦੇ ਨੇ ਉਹ ਸੰਗਲ ਪਾ ਕੇ ਇੱਕ ਲੈਣ ਚ ਬੰਨ ਦਿੰਦੇ ਨਾ ਉਹਨੂੰ ਜੇਲ ਕਹਿੰਦੇ ਨੇ ਪੁਰਾਣੇ ਜ਼ਮਾਨੇ ਵਿੱਚ ਜਦੋਂ ਜੇਲਾਂ ਨਹੀਂ ਸੀ ਨਾ ਹੁੰਦੀਆਂ ਜੇਲਾਂ ਛੋਟੀਆਂ ਹੁੰਦੀਆਂ ਸੀ ਤੇ ਹਜ਼ਾਰਾਂ ਬੰਦੇ ਬੰਨ ਲੈਣੇ ਉਹਨਾਂ ਨੂੰ ਇੱਕ ਰੱਸਾ ਬੰਨ ਦੇਣਾ ਰੱਸੇ ਦੇ ਨਾਲ ਸਾਰਿਆਂ ਨੂੰ ਬੰਨ ਕੇ ਬਾਹਰ ਛੱਡਣਾ ਪੰਗ ਦੇ ਵਿੱਚ ਜਦੋਂ ਖੁੱਲਣਾ ਉਹਨਾਂ ਨੇ ਇੱਕਦਮ ਹੀ ਦੌੜਨਾ ਕਹਿੰਦੇ ਇਸੇ ਤਰ੍ਹਾਂ ਇਸ ਜੰਗ ਦੇ ਵਿੱਚ ਇੱਕਦਮ ਹਜ਼ਾਰਾਂ ਇੱਧਰੋਂ ਦੌੜਦੇ ਨੇ ਹਜ਼ਾਰਾਂ ਇੱਧਰੋਂ ਦੌੜਦੇ ਨੇ ਤੇ ਆਪਸ ਵਿੱਚ ਟਕਰਾਉਂਦੇ ਨੇ ਸੂਰਮੇ ਭਾਈ ਕਲੇ ਪਹਾੜੀਏ ਬਚਾਏ ਧੂਮ ਧੂਮ ਕੋ ਪਹਾੜੀਏ ਬਹੁਤ ਜ਼ਿਆਦਾ ਨੇ ਸਿੰਘ ਥੋੜੇ ਨੇ ਤੇ ਉਹਨਾਂ ਪਹਾੜੀਆਂ ਨੇ ਬੜੀ ਧੂਮ ਮਚਾਈ ਹੋਈ ਹੈ ਖਾਲਸਾ ਦਾ ਆਟੇ ਜਨੂਨ ਜਿੰਨਾ ਵੀ ਨੇ ਉਹ ਬਹੁਤ ਜ਼ਿਆਦਾ ਨੇ ਉਹ ਲੱਖਾਂ ਦੀ ਤਾਦਾਦ ਵਿੱਚ ਨੇ ਸਿੰਘ ਸਵਾਏ ਨੇ ਪਰ ਸਿੰਘ ਜੰਗ ਦਾ ਮੈਦਾਨ ਛੱਡਦੇ ਨਹੀਂ ਜਦੋਂ ਪਹਾੜੀਆਂ ਦਾ ਜ਼ੋਰ ਪਿਆ ਵੇਖਿਆ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨੇਤਰ ਲਾਲ ਹੋਏ ਆਪ ਜੀ ਨੇ ਆਪਣਾ ਨੌ ਟੰਕਾ ਧਨ ਸੰਭਾਲ ਲਿਆ ਪੱਥੇ ਵਿੱਚੋਂ ਮਹਾਰਾਜ ਉੱਡਣੇ ਸੱਪ ਉਹ ਫਰੀਅਰ ਨਾਗ ਤਰ੍ਹਾਂ ਫੁੰਕਾਰੇ ਮਾਰਨ ਵਾਲੇ ਤੀਰ ਕੱਢੇ ਤੇ ਦੁਸ਼ਮਣ ਵੱਲ ਸਿੱਧੇ ਕਰ ਕਰ ਛੱਡੇ ਜਦੋਂ ਕਲਗੀਧਰ ਪਾਤਸ਼ਾਹ ਦੇ ਤੀਰ ਚੱਲੇ ਤੀਰਾਂ ਦੀ ਤਾਂ ਸ਼ਹੀਦੀ ਫੌਜਾਂ ਆ ਜਾਂਦੀ ਜਦੋਂ ਮਹਾਰਾਜ ਦੇ ਤੀਰ ਚੱਲਦੇ ਆ ਅਗੰਮੀ ਕਲਾ ਵਰਤ ਜਾਂਦੀ ਹੈ ਕਹਿੰਦੇ ਫਿਰ ਦੁਸ਼ਮਣ ਦੀਆਂ ਲਾਸ਼ਾਂ ਵਿਛਣੀਆਂ ਸ਼ੁਰੂ ਹੋ ਗਈਆਂ ਜਦੋਂ ਇੱਕ ਤੀਰ ਮਾਰਦੇ ਦੋਵਾਂ ਦੋਵਾਂ ਚੋਂ ਚੋਵਾਂ ਚੋਵਾਂ ਚੋਂ ਛਿਆਂ ਛਿਆਂ ਚੋਂ ਦਸਾਂ ਦਸਾਂ ਜਿਹੜਾ ਤੀਰ ਦੀ ਰੇਂਜ ਚ ਆ ਗਿਆ ਉਹ ਨਹੀਂ ਬਚਦਾ ਜਿਹੜਾ ਇੱਕ ਤੀਰ ਚੱਲਿਆ ਉਹਦੇ ਸਾਹਮਣੇ ਜਿੰਨੀਆਂ ਕੁ ਭਾਵੇਂ ਘੋੜਾ ਆ ਜਾਏ ਤੇ ਭਾਵੇਂ ਜਵਾਨ ਆ ਜਾਏ ਉਹਨੇ ਚੀਰ ਕੇ ਲੰਘ ਜਾਣਾ ਐਸੇ ਬਲੀ ਤੀਰ ਸਤਿਗੁਰੂ ਜੀ ਮਾਰਦੇ ਨੇ ਥੋੜੀ ਮਾਰ ਨੀ ਮਚੀ ਬੜੀ ਘਮਸਾਨ ਦੀ ਮਾਰ ਮਚੀ ਹੈ ਸਾੜ ਸਾੜ ਕਰਦੇ ਤਤਾਰ ਚ ਤੀਰ ਕਲਗੀ ਧਰ ਪਾਤਸ਼ਾਹ ਨੇ ਛੱਡੇ ਨੇ ਮਹਾਰਾਜ ਦੇ ਸਿੰਘਾਂ ਨੇ ਵੀ ਤੀਰ ਚਲਾਏ ਨੇ ਸਾਹਿਬਜ਼ਾਦੇ ਜੀਤ ਸਿੰਘ ਨੇ ਵੀ ਕਮਾਲ ਦੇ ਤੀਰ ਛੱਡੇ ਨੇ
ਤੇ ਦੁਸ਼ਮਣ ਦੀਆਂ ਛਾਤੀਆਂ ਵਿੰਨ ਵਿੰਨ ਲੰਘਦੇ ਨੇ। ਗੁਰਦੇ ਸਿੰਘ ਮਿਆਨ ਤੇਗਾਂ ਕੱਢ ਕੱਢ ਵੈਰੀ ਨੂੰ ਮਾਰਦੇ ਨੇ। ਕਹਿੰਦੇ ਘੋੜੇ ਨੱਚਦੇ ਫਿਰਦੇ ਨੇ ਜੰਗ ਦੇ ਮੈਦਾਨ ਵਿੱਚ। ਕਹਿੰਦੇ ਕਿਸੇ ਦੇ ਸਿਰ ਵੱਢਿਆ ਗਿਆ, ਕਿਸੇ ਦਾ ਮੋਢਾ ਚੀਰਿਆ ਗਿਆ, ਕਿਸੇ ਦਾ ਮੋਢਾ ਤਲਵਾਰ ਵੱਜੀ ਤੇ ਵੱਖੀ ਤੱਕ ਚਿਰ ਗਈ, ਕਿਸੇ ਦੇ ਮੱਖੇ ਵੱਖੀ ਚ ਬਰਛਾ ਵੱਜਿਆ ਤੇ ਆਂਦਰਾਂ ਬਾਹਰ ਆ ਗਈਆਂ, ਕਿਸੇ ਦੀ ਅੱਖ ਚ ਗੋਲੀ ਵੱਜੀ ਤੇ ਡੇਲਾ ਬਾਹਰ ਲਮਕ ਗਿਆ। ਇੰਨਾ ਭਿਆਨਕ ਦਰਸ਼ਨ ਕਿ ਦੇਖ ਕੇ ਹੀ ਯਾਦ ਕਰਕੇ ਹੀ ਦਿਲ ਕੰਬ ਜਾਵੇ ਕਾਇਰਾਂ ਦਾ। ਐਸਾ ਘਮਸਾਨ ਦਾ ਜੁੱਧ ਬਚਿਆ ਹੈ, ਕਿਸੇ ਦੇ ਦਿਲ ਚ ਗੋਲੀ ਵੱਜੀ ਹੈ ਤੇ ਉਹਦਾ ਦਿਲ ਹੀ ਬਾਹਰ ਆ ਗਿਆ ਹੈ। ਕਿਸੇ ਦੀ ਬਾਂਹ ਤਲਵਾਰ ਨਾਲ ਵੱਢ ਕੇ ਸੁੱਟ ਦਿੱਤੀ ਹੈ, ਕਿਸੇ ਦਾ ਪੱਟ ਚੀਰ ਦਿੱਤਾ ਹੈ। ਕਹਿੰਦੇ ਬੜੇ ਬੜੇ ਵੱਡੇ ਨਗਾਰੇ ਵੱਜ ਰਹੇ, ਲੱਖ ਨਗਾਰੇ ਵੱਜਣ, ਆਹਮੋ ਸਾਹਮਣੇ ਰਾਖਸ਼ ਰਣੋ ਨਾ ਭੱਜਣ, ਰੋਏ ਰੋਲੇ ਸ਼ੀਆਂ ਬਾਜੂ ਗੱਜਣ, ਸਭੇ ਸੂਰ ਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਐਸਾ ਯੁੱਧ ਮਚਿਆ ਹੈ, ਦੋਵਾਂ ਪਾਸਿਆਂ ਤੋਂ ਨਗਾਰੇ ਵੱਜ ਰਹੇ, ਨਫੀਰੀਆਂ ਵੱਜ ਰਹੀਆਂ, ਰਣ ਸਿੰਘੇ ਵੱਜ ਰਹੇ ਨੇ, ਸੰਖ ਵੱਜ ਰਹੇ ਨੇ। ਕਹਿੰਦੇ ਬਹੁਤ ਸਾਰੇ ਨਗਾਰਿਆਂ ਤੇ ਦੋਹਰੀਆਂ ਚੋਭਾਂ ਵੱਜ ਰਹੀਆਂ ਨੇ। ਲੱਖਾ ਸਿੰਘ ਨਗਾਰ ਸੀ, ਦਸਵੇਂ ਪਾਤਸ਼ਾਹ ਦਾ ਵੱਡਾ ਨਗਾਰ ਸੀ ਹੈ, ਰਣਜੀਤ ਨਗਾਰੇ ਤੇ ਜਦੋਂ ਚੋਭਾਂ ਲਾਉਂਦਾ ਹੈ ਤਾਂ ਬਾਈ ਧਾਰ ਦੀਆਂ ਪਹਾੜੀਆਂ ਕੰਬਣ ਲੱਗ ਜਾਂਦੀਆਂ ਨੇ। ਸੁਵੇਗ ਸਿੰਘ ਜੰਬਰੀ, ਜੰਬਰਾਂ ਦਾ ਬੜਾ ਵੀਰ ਰਸ ਵਿੱਚ ਆ ਕੇ ਇਹ ਯੁੱਧ ਕਰ ਰਿਹਾ ਹੈ। ਜਦੋਂ ਦਸਵੇਂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ, ਪੰਜਾਂ ਪਿਆਰਿਆਂ ਤੋਂ ਬਾਅਦ ਆਪ ਉਹਨਾਂ ਕੋਲੋਂ ਅੰਮ੍ਰਿਤ ਛਕਿਆ, ਫਿਰ ਪੰਜ ਮੁਕਤਿਆਂ ਨੇ ਛਕਿਆ, ਫਤਿਹ ਸਿੰਘ, ਰਾਮ ਸਿੰਘ, ਜਿਹੜੇ ਕੁਟੈਲ ਸਿੰਘ ਆਦਿਕ, ਉਹਨਾਂ ਨੇ ਅੰਮ੍ਰਿਤ ਛਕਿਆ। ਉਹਨਾਂ ਤੋਂ ਬਾਅਦ ਜਿਨ੍ਹਾਂ ਨੇ ਛਕਿਆ ਉਹਨਾਂ ਵਿੱਚ ਇਹ ਸੁਵੇਗ ਸਿੰਘ ਵੀ ਸੀਗਾ, ਬਖਸ਼ ਸਿੰਘ, ਬਖਸ਼ੀਸ਼ ਸਿੰਘ, ਜਵਾਹਰ ਸਿੰਘ, ਇਹ ਕੁਝ ਸਿੰਘਾਂ ਦੇ ਨਾਮ ਆਉਂਦੇ ਆ ਜਿਹੜੇ ਤੀਜੇ ਰੋਜ਼ ਅੰਮ੍ਰਿਤ ਛਕਿਆ ਉਸੇ ਦਿਨ। ਇਹਨਾਂ ਵਿੱਚ ਸੁਵੇਗ ਸਿੰਘ ਵੀ ਸੀ। ਹਾਂਜੀ, ਕਿਰਪਾਲ ਸਿੰਘ ਤੇ ਅਮਰੀਕ ਸਿੰਘ, ਇਹ ਲਾਹੌਰ ਦੇ ਇਲਾਕੇ ਦੇ ਸੰਸਾਰ ਸਿੰਘ ਜੀ ਮੁਜੈਲ, ਇਹ ਬੜੇ ਜੰਗੀ ਜਰਨੈਲ ਦੌੜੇ ਨੇ ਘੋੜੇ ਲੈ ਕੇ। ਭਾਈ ਬਚਿੱਤਰ ਸਿੰਘ ਜੀ ਜਿਨ੍ਹਾਂ ਨੇ ਅੱਗੇ ਚੱਲ ਕੇ ਹਾਥੀ ਦਾ ਮੁਕਾਬਲਾ ਕਰਨਾ, ਇਹ ਭਾਈ ਮਨੀ ਸਿੰਘ ਸ਼ਹੀਦ ਦੇ ਪੁੱਤਰ ਹਨ। 10 ਪੁੱਤਰ ਸੀ ਭਾਈ ਮਨੀ ਸਿੰਘ ਜੀ ਦੇ, ਚਿੱਤਰ ਸਿੰਘ, ਬਚਿੱਤਰ ਸਿੰਘ, ਉਦੇ ਸਿੰਘ, ਅਜਬ ਸਿੰਘ, ਅਜੈ ਅਨਕ ਸਿੰਘ, ਅਜੈਬ ਸਿੰਘ, ਦੇਸਾ ਸਿੰਘ ਆਦਿ, ਇਹ ਸਾਰੇ ਹੀ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਵਿੱਚ ਸਨ। ਭਾਈ ਬਚਿੱਤਰ ਸਿੰਘ ਤੇ ਆਨੰਦ ਸਿੰਘ ਦੌੜੇ ਨੇ, ਭਾਈ ਗੋਪਾਲ ਸਿੰਘ ਤੇ ਦਿਆਲ ਸਿੰਘ ਜੰਗ ਦੇ ਵਿੱਚ ਪੈਰ ਉਡਾ ਕੇ ਲੜ ਰਹੇ ਨੇ, ਭਾਈ ਹਮੀਰ ਸਿੰਘ ਤੇ ਮਾਨ ਸਿੰਘ ਨਿਹੰਗ ਸਿੰਘ ਜਿਹੜੇ ਭਾਈ ਮਨੀ ਸਿੰਘ ਦੇ ਭਰਾ ਸਨ, ਇਹ ਨਿਸ਼ਾਨ ਚ ਹੀ ਸਨ ਫੌਜ ਦੇ, ਨਿਸ਼ਾਨ ਲੈ ਕੇ ਜੰਗ ਲੜਦੇ। ਅੱਗੇ ਹੁਣ ਕਥਾ ਆਉਂਦੀ ਹੈ ਕਿ ਜੰਗ ਦੇ ਵਿੱਚ ਭਾਈ ਮਾਨ ਸਿੰਘ ਦਾ ਨਿਸ਼ਾਨ ਸਾਹਿਬ ਟੁੱਟ ਗਿਆ, ਸਲਾਮੀ ਦੇ ਗਿਆ, ਡਿੱਗ ਪਿਆ ਜਾਂ ਟੁੱਟ ਕੱਟਿਆ ਗਿਆ ਸ਼ਸਤਰ ਨਾਲ। ਇਹਦੀ ਖਬਰ ਕੇਸਗੜ੍ਹ ਸਾਹਿਬ ਪਹੁੰਚੀ, ਦਸਵੇਂ ਪਾਤਸ਼ਾਹ ਨੂੰ ਦੱਸਿਆ ਗਿਆ, ਮਹਾਰਾਜ ਅੱਜ ਭਾਈ ਮਾਨ ਸਿੰਘ ਜੀ ਦੇ ਹੱਥੋਂ ਨਿਸ਼ਾਨ ਸਾਹਿਬ ਸਲਾਮੀ ਦੇ ਗਿਆ, ਥੱਲੇ ਡਿੱਗ ਪੈਣਾ ਜਾਂ ਟੁੱਟਿਆ ਨੂੰ ਸਲਾਮੀ ਦੇਣਾ ਕਹਿੰਦੇ, ਸਗੋਂ ਸਲਾਮੀ ਦੇ ਗਿਆ। ਤਾਂ ਉਸ ਵੇਲੇ ਕਵੀ ਟਹਿਕਣ ਜੀ ਨੇ ਇੱਕ ਪ੍ਰਸੰਗ ਲਿਖਿਆ, ਜਿਹੜੇ 52 ਕਵੀਆਂ ਵਿੱਚੋਂ ਕਵੀ ਹੋਏ, ਦਸਵੇਂ ਪਾਤਸ਼ਾਹ ਦੇ ਦਰਬਾਰੀ ਕਵੀ, ਅੱਖੀ ਵੇਖਿਆ ਹਾਲ ਲਿਖਿਆ ਉਹਨਾਂ ਨੇ, ਸ੍ਰੀ ਕਲਗੀਧਰ ਸੁਨਤ ਬਖਾਨੀ ਨੀਕੀ ਬਾਤ ਖਟਾਈ। ਕਲਗੀਧਰ ਪਾਤਸ਼ਾਹ ਇਹ ਖਬਰ ਸੁਣੀ, ਅੱਜ ਨਿਸ਼ਾਨ ਸਾਹਿਬ ਟੁੱਟ ਗਿਆ, ਨਿਸ਼ਾਨ ਸਾਹਿਬ ਡਿੱਗ ਪਿਆ, ਸ੍ਰੀ ਕਲਗੀਧਰ ਸੁਨਤ ਬਖਾਨੀ ਨੀਕੀ ਬਾਤ ਖਟਾਈ, ਅਬ ਨਿਸ਼ਾਨ ਬਣਾਵੋ ਐਸਾ ਜੋ ਕਬ ਟੂਟੇ ਨਾਹੀਂ, ਐਸਾ ਨਿਸ਼ਾਨ ਬਣਾਵਾਂਗੇ ਟੁੱਟੇਗਾ ਨਹੀਂ। ਏਕ ਸਿੰਘ ਕੇ ਕਰ ਮੈਂ ਝੂਲਾ, ਹੱਥ ਦੇ ਵਿੱਚ ਲੈ ਕੇ ਨਿਸ਼ਾਨ ਜੰਗ ਨੂੰ ਜਾਂਦੀ ਫੌਜ, ਇੱਕ ਤੇ ਸਿੰਘ ਦੇ ਹੱਥ ਵਿੱਚ ਹੁੰਦਾ, ਇੱਕ ਸੀਸ ਲਹਿਰਾਵਾ, ਇੱਕ ਅਸੀਂ ਸੀਸ ਤੋਂ ਕੱਢ ਦਿਆਂਗੇ, ਨੀਲਾਂਬਰ ਪੀਤਾਂਬਰ ਵਾਕਾ ਫਰਰਾ ਅਜਬ ਸੁਹਾਵਾ। ਮਹਾਰਾਜ ਕਹਿੰਦੇ ਲਿਆਓ ਪੰਜ ਸਿੰਘਾਂ ਨੂੰ ਬੁਲਾਇਆ,
ਬਾਬਾ ਫਤਿਹ ਸਿੰਘ ਜੀ ਨੇ ਜੋ ਸਰੂਪ ਪ੍ਰਗਟ ਕੀਤਾ ਸੀ ਨਾ ਮਹਾਂਕਾਲ ਦਾ ਫਰਲੇ ਵਾਲਾ ਉੱਚੇ ਦੁਮਾਲੇ ਵਾਲਾ, ਉਸ ਦਿਨ ਫਿਰ ਹਜ਼ੂਰ ਨੇ 16 ਜਨਵਰੀ 1704 ਵਾਲੇ ਦਿਨ ਆਪਣੇ ਦੁਮਾਲੇ 'ਚੋਂ ਫਰਲਾ ਕੱਢਿਆ ਅਤੇ ਨਾਲ 5 ਸਿੰਘਾਂ ਦੇ ਫਰਲੇ ਸਜਾਏ। ਇਹ ਜਿਹੜੀ ਫਰਲੇ ਵਾਲੀ ਮਹਾਂਕਾਲ ਦੇ ਸਰੂਪ ਦੀ ਮਰਿਆਦਾ ਆਪਾਂ ਮਹਾਂਪੁਰਸ਼ਾਂ ਦੇ ਸੀਸ 'ਤੇ ਦੇਖ ਰਹੇ ਹਾਂ, ਇਹ ਅਕਾਲ ਪੁਰਖ ਦਾ ਉਹ ਸਰੂਪ ਹੈ ਜਿਹੜਾ ਬਾਬਾ ਫਤਿਹ ਸਿੰਘ ਜੀ ਨੂੰ ਮਹਾਰਾਜ ਨੇ ਦਿੱਤਾ ਸੀ ਅਕਾਲ ਪੁਰਖ ਜੀ ਨੇ। ਅਤੇ ਇਹ ਫਰਲੇ ਵਾਲਾ ਦੁਮਾਲਾ ਸਾਹਿਬ ਕਲਗੀਧਰ ਜੀ ਨੇ ਆਪਣੇ ਵੀ ਸੀਸ 'ਤੇ ਸਜਾ ਲਿਆ ਉਸ ਦਿਨ ਤੋਂ, ਅਤੇ ਫਿਰ 5 ਸਿੰਘਾਂ ਨਿਸ਼ਾਨਤੀ ਸਿੰਘਾਂ ਦੇ ਸੀਸ 'ਤੇ ਚਲਾ ਤਾ, ਉਦੋਂ ਤੋਂ ਇਹ ਫਰਲੇ ਦੀ ਮਰਿਆਦਾ ਚੱਲੀ ਹੈ। ਇਹ ਸਾਧ ਸੰਗਤ ਜੀ ਐਵੇਂ ਨਹੀਂ ਵੀ ਜਿਹੜਾ ਮਰਜ਼ੀ ਉੱਠ ਕੇ ਆਪਣੇ ਸਿਰ 'ਚੋਂ ਕੱਢ ਲਵੇ ਫਿਰ ਦੇ, ਅਸੀਂ ਵੀ ਆਪੇ ਸਿਰ 'ਤੇ ਫਰਲਾ ਚਲਾ ਲਈ, ਆਪਣੇ ਆਪ ਨਹੀਂ ਚਲਾ ਸਕਦੇ। ਜਿਹਨੇ ਬਹੁਤ ਸੇਵਾ ਕੀਤੀ ਹੋਵੇ, ਰਹਿਤ ਬਹਿਤ ਤਿਆਰ ਬਰ ਤਿਆਰ ਹੋਵੇ, ਉਹਨੂੰ ਮਹਾਰਾਜ ਦੀ ਹਜ਼ੂਰੀ ਦੇ ਵਿੱਚ 5 ਸਿੰਘ ਇਕੱਠੇ ਹੁੰਦੇ, ਤਖ਼ਤ ਕੇਸਗੜ੍ਹ ਸਾਹਿਬ ਜਾਂ ਤਖ਼ਤ ਹਜ਼ੂਰ ਸਾਹਿਬ, ਇਹ ਮਰਿਆਦਾ ਨਿਭਾਈ ਜਾਂਦੀ ਸੀ, ਜਾਂ ਬੁੱਢੇ ਦਲ ਦੇ ਵਿੱਚ ਜਥੇਦਾਰ ਸਾਹਿਬ ਕਰਦੇ ਸੀ। 5 ਸਿੰਘ ਫਰਨਿਆਂ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅਰਦਾਸਾਂ ਕਰਦੇ ਆ, ਕੜਾਹ ਪ੍ਰਸ਼ਾਦ ਦੀ ਦੇਗ ਅਤੇ ਸ਼ਹੀਦੀ ਦੇਗਾਂ ਤਿਆਰ ਕਰਕੇ ਰੱਖੀਆਂ ਜਾਂਦੀਆਂ, ਫਿਰ ਫਰਲੇ ਦਾ ਸ਼ਬਦ ਪੜਿਆ ਜਾਂਦਾ, ਉਹਨੂੰ ਸੁਣਾ ਪੁੱਛਿਆ ਜਾਂਦਾ ਵੀ ਤੈਨੂੰ ਯਾਦ ਹੋ ਗੁਸਾਈ ਦਾ ਪਹਿਲ ਵਾਨੜਾ, ਮੈਂ ਗੁਰਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆਂ, ਦਈ ਬੈਠਾ ਵੇਖੈ ਆਪ ਜੀਓ, ਵਾਤ ਵੱਜਣ ਟਮਕ ਭੇਰੀਆਂ, ਮਨ ਲੱਥੇ ਲੈਂਦੇ ਫੇਰੀਆਂ, ਨੇਤੇ 5 ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ, ਸਭ ਇਕੱਠੇ ਹੋਏ ਆਇਆ ਕਰ ਜਸਨ ਵਾਟ ਵਟਾਇਆ, ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਇਹ ਸਾਰਾ ਸ਼ਬਦ ਨਾਲ ਮਹਾਰਾਜ 10ਵੇਂ ਪਾਤਸ਼ਾਹ ਦੇ ਉਹ ਬਚਨ, ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇ ਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਵਜਨ ਕੋ ਜੁੱਧ ਜੁਕੀਨਾ, ਖੰਡਾ ਫੜਿਆ ਦੁਧਾਰਾ ਹੈ, ਸ਼ਹੀ ਮਈ ਬਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਪੁੰਗਾ ਅਲਾ ਮਹਾਂਕਾਲ ਰਖਵਾਰਾ ਹੈ, ਸਿਰ ਪਰ ਮੁਕਟ ਮੁਕਟ ਪਰ ਚੱਕਰ ਆਇਆ ਅਜਬ ਹੁਲਾਰਾ ਹੈ, ਨਾਨਕ ਗੁਰੂ ਗੋਬਿੰਦ ਸਿੰਘ ਤੋਂ ਅੱਗੇ ਸੀਸ ਹਮਾਰਾ ਹੈ, ਲਟਪਟ ਫਰਲੇ ਸਜ ਰਹੇ ਗੁਰ ਸ਼ਬਦਨ ਕੀ ਭਈ ਚਨਕਾਰ, ਪ੍ਰਗਟੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਨ ਸਭ ਕੁਲ ਲਿਆ ਉਧਾਰ। ਏਦਾਂ ਫਿਰ ਸ਼ਬਦ ਪੜਿਆ ਜਾਂਦਾ, ਫਿਰ 5 ਪਿਆਰੇ ਨਿਹੰਗ ਸਿੰਘਾਂ ਦੇ ਜਥੇਦਾਰ ਉਹ ਫਿਰ ਫਰਲਾ ਦਿੰਦੇ, ਤਖ਼ਤ ਕੇਸਗੜ੍ਹ ਸਾਹਿਬ ਜਾਂ ਹਜ਼ੂਰ ਸਾਹਿਬ ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦੇ 5 ਤਿਆਰ ਪਰ ਤਿਆਰ ਸਿੰਘ ਮਰਿਆਦਾ ਨਾਲ ਹੁੰਦਾ। ਸੋ ਖਾਲਸਾ ਜੀ, ਇਹ ਮਹਾਰਾਜ 10ਵੇਂ ਪਾਤਸ਼ਾਹ ਨੇ ਇਸੇ ਜੰਗ ਵਿੱਚ ਮਰਿਆਦਾ ਕਾਇਮ ਕੀਤੀ, ਜਿਹੜਾ ਜੰਗ ਚੱਲ ਰਿਹਾ ਹੈ ਜਮਤੁੱਲੇ ਭਾਊ ਦੇ ਨਾਲ, ਜੰਗ ਕਰਦਿਆਂ ਹੀ ਮਾਨ ਸਿੰਘ ਦੇ ਹੱਥੋਂ ਨਿਸ਼ਾਨ ਸਾਹਿਬ ਡਿੱਗਾ ਸੀ। ਸੋ ਇੱਥੇ ਜ਼ਿਕਰ ਆਇਆ ਮਾਨ ਸਿੰਘ ਟੇਕ ਸਿੰਘ ਦੌਲਕ ਹੈ, ਇਹ ਉਹੀ ਸਿੰਘ ਨੇ ਜਿਹੜੇ 1699 ਦੀ ਵਿਸਾਖੀ ਨੂੰ 5 ਪਿਆਰਿਆਂ ਤੋਂ ਬਾਅਦ ਜਿਹਨਾਂ ਨੇ ਪਹਿਲਾਂ ਅੰਮ੍ਰਿਤ ਛਕਿਆ। ਆਖੋ ਸ੍ਰੀ ਵਾਹਿਗੁਰੂ। ਅਮਰੀਕ ਸਿੰਘ ਜੰਬਰ, ਸੁਵੇਕ ਸਿੰਘ ਜੰਬਰ, ਇਸੇ ਤਰ੍ਹਾਂ ਬਖਸ਼ ਸਿੰਘ, ਬਖਸ਼ੀਸ਼ ਸਿੰਘ, ਜਵਾਹਰ ਸਿੰਘ, ਸ਼ੇਰ ਸਿੰਘ, ਨਾਰ ਸਿੰਘ, ਬਚਿੱਤਰ ਸਿੰਘ, ਇਹ ਸਾਰੇ ਯੋਧੇ ਜੰਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਫੌਜ ਦੇ ਜਰਨੈਲ ਅੱਜ ਦੁਸ਼ਮਣ ਵੱਲ ਘੋੜੇ ਦੜਾ ਕੇ ਜਾ ਰਹੇ ਨੇ। ਦੀਵਾਨ ਸਿੰਘ, ਭਾਈ ਸ਼ੋਭਾ ਸਿੰਘ ਅਤੇ ਭਾਈ ਕੌਲ ਸਿੰਘ ਰੌੜ ਕੇ ਰੌਲਾ ਪਾ ਗਿਆ, ਅਕਾਲ ਅਕਾਲ। ਹੁਣ ਰਾਗੀ ਸਿੰਘ ਕੀਰਤਨ ਕਰ ਰਹੇ ਸੀ ਨਾ, ਅਕਾਲ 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 ਕਰਾਂਗੇ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ ਸ੍ਰੀ ਸਰਬਲੋਕ ਗ੍ਰੰਥ ਵਿੱਚ, ਮਹਾਰਾਜ ਕਹਿੰਦੇ ਐਸਾ ਸਮਾਂ ਆਵੇਗਾ ਝਾੜੀ ਝਾੜੀ ਦਾ ਅਕਾਲ ਅਕਾਲ ਗੂੰਜੇਗਾ। ਭਾਈ ਹਜ਼ਾਰਾ ਸਿੰਘ, ਚੇਤ ਸਿੰਘ ਤੇ ਭਾਈ ਸੰਤ ਸਿੰਘ ਜੀ ਬੰਗਸੀ, ਇਹ ਸਿੰਘਾਂ ਦੇ ਨਾਮ ਹਨ ਜਿਹੜੇ ਉਸ ਵੇਲੇ ਮਹਾਰਾਜ ਦੀ ਫੌਜ ਦੇ ਜਰਨੈਲ ਸੀਗੇ, ਜਿਹੜੇ ਫੌਜ ਦੇ ਕਮਾਂਡਰ ਸੀ, ਜਥੇਦਾਰ ਸੀ 10ਵੇਂ ਪਾਤਸ਼ਾਹ ਦੇ। ਅੱਜ ਤੇ ਸਾਧ ਸੰਗਤ ਜੀ ਆਪਾਂ ਇਤਿਹਾਸ ਹੀ ਭੁੱਲਦੇ ਜਾਂਦੇ ਹਾਂ, ਸਾਨੂੰ ਤੇ 4 ਸਾਹਿਬਜ਼ਾਦਿਆਂ ਦੇ ਨਾਂ ਦੇ 5 ਪਿਆਰਿਆਂ ਦੇ ਨਾਂ ਭੁੱਲ ਗਏ। ਉਹਨਾਂ ਸਿੰਘਾਂ ਨੂੰ ਕੌਣ ਯਾਦ ਕਰੇਗਾ ਜਿਹੜੇ ਅਨੰਦਪੁਰ ਸਾਹਿਬ ਦੇ ਜੰਗਾਂ ਵਿੱਚ ਮੋਹਰੇ ਹੋ ਕੇ ਡਟੇ ਨੇ, ਜਿਹੜੇ ਚਮਕੌਰ ਦੀ ਗੜੀ 'ਚ ਸ਼ਹੀਦ ਹੋਏ ਨੇ, ਜਿਹੜੇ ਮੁਕਤਸਰ ਦੇ ਜੰਗ 'ਚ ਲੜੇ ਨੇ, ਜਿਨ੍ਹਾਂ ਨੇ ਹਜ਼ੂਰ ਸਾਹਿਬ ਤੱਕ 10ਵੇਂ ਪਾਤਸ਼ਾਹ ਦਾ ਸਾਥ ਨਹੀਂ ਛੱਡਿਆ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਪਿਆਰੇ
तन मन धन सब सौंप गुरु को हुक्म मन्या पाई है। गुरु तो कुछ भी नहीं मंगया, राज ना चाहो। महाराज कहते राज ले लो, नहीं महाराज राज नहीं चाहिए। आ मुक्ति ले लो, महाराज मुक्ति की करनी है तुहाडे चरणा च रहना। आखो सतनाम, सानू तो तुहाडे चरणा च मुक्ति है, सानू होर किसे मुक्ति की लोड़ नहीं। तै कैसे गुरु दे प्यारे सिंह सन। हाँ जी, सुजान सिंह, कान सिंह, दान सिंह, बड़े बड़े जंगी योधे हैं। सारी फौज का जरनैल उदय सिंह, मुक्तियां विचों भाई फतेह सिंह, दया सिंह संगी, पुचंगे ने संगी, ब्रह्म ज्ञानी भाई दया सिंह जिन्हां ने सब तो पहला सीस भेटा किया। ये सारे निसंगी संग नहीं करते युद्ध दे विच। निहंग का मतलब हंगता तो रहत, किसी तरह की परवाह ना करे। दुनिया जो मर्जी कही जावे, आपां दुनिया तो की लैना। मेरा रुसे ना गलगियां वाला, जग भवे सारा रुस जे। आखो सतनाम, निसंगी दुनिया की संग नहीं करने वाले ऐसे गुरु के पुचंगी हैं। कविराज भाई संतोख सिंह साहब जी कहते मैं किना किना दे नाम गिना जेडे कलगीधर पातशाह दी फौज दे योधे जरनैल हैं। ये माझे दे मालवे दे सूरमे जंगी जरनैल वीर रस विच आ गए ने। खचा खच तेगां वांदे ने छड़क छड़क, छड़क म्यानो कटियां तिखियां तरवारी, कड़क उठे रण मचिया वड्डे अंकारी, सिर तड़ बाहां गन्ने फुन जे है बाड़ी। हां जी, उतै ढूक राजे परे फेर लाजे। और कहंदे उधर बाई धार दे राजे भी ढुके ने जोर ला के, उन्हां ने भी कोई कसर नहीं छड़ी, क्योंकि मुकाबला ते बराबर ही होना चाहिए। वो केड़ा घट ने, वह भी बड़े बड़े जंगी जरनैल योधे ने आ गए ने कलगीधर पातशाह नाल युद्ध करन। बड़े जबरदस्त हल्ले पहाड़ियां ने कीते ने, ते बड़ी उथल पथल मचाई है। किते काव चले नहीं पाव हल्ले, सिंहां ने बड़े बड़े जख्म अपने शरीरां ते सहे ने, पर खालसे ने पैर पिछा नहीं कीता। कहंदे तलवारां म्यान च धू लईयां ने, बड़े नेत्र लाल ने, बड़ा भयानक स्वरूप है योधियां दा। कटारां प्रहारे दाए पेट फारे, मार मार के कटारां पेट पार दिते ने, आंदरां खिच खिच बाहर लियांदियां ने। इस तरह साध संगत जी बड़ा घमसान का युद्ध मचिया है। दोवे फौजा आमने सामने आ मिलियां ने, टकरियां ने। लहू दियां नदियां वगियां आनंदपुर साहब दे आले दुआले, लाशां दे ढेर लग गए। कहिंदे मनो सुर लोक की सीढ़ी बनाई। चंडी चरित्र जाउंदा कहिंदे ऐदा लाश पई उत्ते, उरे होर लाश आ उहदे उत्ते, दूजी तीजी उरे ते चौथी लाशां, गुत्थम गुत्था किसे दा सिर विचों निकलिया दिसदा, ते कितों खून दियां ततारियां ततीरियां निकलदियां ने। किते घोड़ा थले है जवान उत्ते है, किते जवान थले है ते घोड़ा उत्ते है। कहिंदे ऐदा चिणियां ने लाशां, मानो स्वर्ग लोक नूं पौड़ी लगी हुई है। आखो श्री वाह, दसवें पातशाह हजूर लिखदे मनो सुर लोक की सीढ़ी बनाई, मानो स्वर्ग नूं पौड़ी ला दित्ती योधियां दीआं लाशां नाल। हांजी, सोणत बिथरियो धरन पौ लोथ पोथ ना होए, घमसान दा युद्ध जारी है। इस युद्ध विच बाबा बचित्र सिंह जी ने हाथी दा मुकाबला करना, वह कथा अगे आएगी। कल आपां सुणांगे जमतुल्ला भाऊ, जमतुल्ला भाऊ जिहड़ा हजारां गुजरां दा सरदार सी, खालसे दे हत्थों मारिया जाएगा, उहदा सिंह कीर्तन सोहला पढ़नगे। वह कथा आपां कल सरवण करांगे। अकाली बाबा फूला सिंह जी निहंग सिंह साहब जी दा, जो श्रोमणी पंथ अकाली बुढ़े दल दे छेवें जथेदार, श्री अकाल तख्त साहब जी दे जथेदार, जिन्हां ने शेरे पंजाब महाराज रणजीत सिंह दा राज काबल तक पहुँचा दिता, चीन तक पहुँचा दिता, उधर कराची तक पहुँचा दिता, चारे पासे इधर साध संगत अंग्रेजां दे नाल पूरी टक्कर लई ते अकाली फूला सिंह ने लई। उस महान जरनैल नूं अज जे श्री हजूर साहब तख्त दे अंदर याद कीता जांदा सब तो पहला, ते उत्थे शस्त्रां दे दर्शनां च सब तो पहला नाम आउंदा ए तेगा अकाली बाबा फूला सिंह जी निहंग सिंह जी दा है। सो खालसा जी, उस महान जरनैल दा दिहाड़ा मना रहे हैं,
ਸ੍ਰੀ ਅਖੰਡ ਪਾਠ ਸਾਹਿਬ ਜੀ ਚੱਲ ਰਹੇ ਨੇ, ਪਰਸੋਂ ਭੋਗ ਪੈਣੇ ਨੇ, ਕੱਲ੍ਹ ਦੇ ਪ੍ਰਕਰਣਾਂ ਵਿੱਚ ਵੀ ਇਸੇ ਤਰ੍ਹਾਂ ਹੀ ਵਿਚਾਰਾਂ ਹੋਣਗੀਆਂ। ਭੁੱਲਾਂ ਚੁੱਕਾਂ ਦੀ ਖਿਮਾ ਇੱਥੇ ਹੀ ਸਮਾਪਤੀ ਕਰੀਏ।